ਨਮਸਕਾਰ, ਸਤਿ ਸ਼੍ਰੀ ਅਕਾਲ। ਹੈਲੋ ਗਲੋਬਲ ਪੰਜਾਬ ਸ਼ੋਅ 'ਚ ਨੌਰਥ ਅਮਰੀਕਾ ਦੇ ਗਲੋਬਲ ਪੰਜਾਬ ਟੀਵੀ ਅਤੇ ਕੈਨੇਡਾ ਦੇ ਚੈਨਲ ਪੰਜਾਬੀ ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਦਿੱਲੀ 'ਚ ਆਮ ਆਦਮੀ ਪਾਰਟੀ ਸਰਕਾਰ ਦੀ। ਕੀ ਆਪ ਸਰਕਾਰ ਦੀ ਪਹਿਲੇ ਇੱਕ ਸਾਲ ਦੀ ਕਾਰਗੁਜ਼ਾਰੀ ਤਸੱਲੀ ਬਖਸ਼ੇ? ਇਸ ਮਸਲੇ 'ਤੇ ਆਪਾਂ ਤੁਹਾਡੇ ਵਿਚਾਰ ਸਾਂਝੇ ਕਰਾਂਗੇ। ਪਰ ਉਹ ਤੋਂ ਪਹਿਲਾਂ ਮੈਂ ਅੱਜ ਵੀ ਦੱਸ ਦੇਵਾਂ ਕਿ ਤੁਸੀਂ ਇਸ ਸ਼ੋਅ ਨੂੰ ਨੌਰਥ ਅਮਰੀਕਾ ਦੇ ਪੈਸਿਫਿਕ ਟਾਈਮ ਮੁਤਾਬਿਕ ਸ਼ਾਮੀ 5:30 ਅਤੇ ਈਸਟਰਨ ਟਾਈਮ ਮੁਤਾਬਿਕ ਸ਼ਾਮੀ 8:30 ਮੰਡੇ ਤੋਂ ਫਰਾਈਡੇ ਲਾਈਵ ਦੇਖ ਸਕਦੇ ਜੇ। ਭਾਰਤੀ ਸਮੇਂ ਅਨੁਸਾਰ ਇਸ ਪ੍ਰੋਗਰਾਮ ਜਿਹੜਾ ਵਾ ਸਵੇਰੇ 7 ਤੋਂ 8 ਵਜੇ ਤੱਕ ਲਾਈਵ ਹੁੰਦਾ ਵਾ। ਹੁਣ ਆਉਂਦੇ ਆਪਾਂ ਅੱਜ ਦੇ ਮਸਲੇ 'ਤੇ। ਦਿੱਲੀ 'ਚ ਆਪ ਸਰਕਾਰ ਦੇ 1 ਸਾਲ ਪੂਰਾ ਹੋਣ 'ਤੇ ਸਰਕਾਰ ਦੀ ਕਾਰਗੁਜ਼ਾਰੀ, ਆਪ ਸਰਕਾਰ ਦੀ ਕਾਰਗੁਜ਼ਾਰੀ ਇਸ ਵੇਲੇ ਚਰਚਾ 'ਚ। ਆਪ ਨੇ ਕਰੀਬ ਸਾਰੀਆਂ ਅਖਬਾਰਾਂ, ਟੀਵੀ ਚੈਨਲਾਂ ਅਤੇ ਰੇਡੀਓ ਉੱਪਰ ਵੱਡੇ ਵੱਡੇ ਇਸ਼ਤਿਹਾਰ ਦੇ ਕੇ ਦਾਅਵਾ ਕੀਤਾ ਹੈ ਕਿ ਉਸ ਦੇ ਪਹਿਲੇ ਸਾਲ ਦਾ ਕੰਮਕਾਜ ਸਿਰਫ ਤਸੱਲੀ ਬਖਸ਼ੀ ਨਹੀਂ, ਬੇਮਿਸਾਲ ਹੈ। ਵਿਰੋਧੀ ਧਿਰਾਂ ਨੇ ਇਸ ਦਾਅਵੇ ਨੂੰ ਨਕਾਰਿਆ ਹੈ। ਭਾਜਪਾ ਨੇ ਕਿਹਾ ਹੈ ਕਿ ਆਪ ਸਰਕਾਰ ਦੀ ਇੱਕੋ ਇੱਕ ਪ੍ਰਾਪਤੀ ਹੈ, ਉਹ ਹੈ ਕੇਂਦਰ ਸਰਕਾਰ ਨਾਲ ਟਕਰਾਵ ਲੈਣ ਦੀ। ਕਾਂਗਰਸ ਨੇ ਆਪ ਨੂੰ 0 ਨੰਬਰ ਦਿੱਤਾ ਹੈ। ਜਿਹੜੇ ਸਰਵੇਖਣ ਮੀਡੀਆ ਨੇ ਆਪਣੇ ਆਪ ਕੀਤੇ ਨੇ ਉਸ 'ਚ ਆਪ ਸਰਕਾਰ ਪ੍ਰਤੀ ਮਿਲੀ ਜੁਲੀ ਪ੍ਰਤੀਕਿਰਿਆ ਸਾਹਮਣੇ ਆਈ ਹੈ, ਪਰ ਇਸ਼ਾਰਾ ਇਸ ਪਾਸੇ ਹੈ ਕਿ ਸਰਕਾਰ ਦੀ ਕਾਰਗੁਜ਼ਾਰੀ ਠੀਕ ਰਹੀ ਹੈ। ਉਦਾਹਰਣ ਵਜੋਂ ਦੀ ਹਿੰਦੂ ਅਖਬਾਰ ਨੇ ਜੋ ਚੋਣ ਮਨੋਰਥ ਪੱਤਰ ਦਾ ਲੇਖਾ ਜੋਖਾ ਕੀਤਾ ਹੈ ਉਸ ਮੁਤਾਬਕ ਆਪ ਨੇ ਕੁੱਲ ਮਿਲਾ ਕੇ 90 ਵਾਅਦੇ ਕੀਤੇ ਸੀ। ਇਹਨਾਂ 90 ਚੋਂ 10 ਜਾਂ 12 ਇਹੋ ਜਿਹੇ ਸੀ ਜਿਨ੍ਹਾਂ ਬਾਰੇ ਟਿੱਪਣੀ ਕਰਨੀ ਥੋੜ੍ਹੀ ਮੁਸ਼ਕਲ ਆ। ਬਾਕੀ ਜਿਹੜੇ 78 ਵਾਅਦੇ ਸੀ ਉਹਨਾਂ 'ਚੋਂ 18 ਵਾਅਦੇ ਪਹਿਲੇ ਸਾਲ 'ਚ ਹੀ ਪੂਰੇ ਕਰ ਦਿੱਤੇ ਨੇ, ਇਹ ਹਿੰਦੂ ਅਖਬਾਰ ਦਾ ਕਹਿਣਾ ਵਾ। 29 ਵਾਅਦੇ ਇਹੋ ਜਿਹੇ ਆ ਜਿਨ੍ਹਾਂ 'ਤੇ ਕੰਮਕਾਜ ਇਸ ਵੇਲੇ ਜਾਰੀ ਆ, ਅਤੇ ਬਾਕੀਆਂ ਉੱਤੇ ਕੰਮਕਾਜ ਜਿਹੜਾ ਵਾ ਉਹ ਪੂਰਾ ਹੋਇਆ ਤਾਂ ਨਹੀਂ, ਪਰ ਅੱਗੇ ਵਧਣ ਦੀ ਤਿਆਰੀ ਜਿਹੜੀ ਆ ਉਹ ਹੋ ਰਹੀ ਆ। ਸਿਰਫ 2 ਇਹੋ ਜਿਹੇ ਮਸਲੇ ਆ ਜਿਨ੍ਹਾਂ 'ਤੇ ਹਾਲੇ ਤੱਕ ਕੁਝ ਵੀ ਨਹੀਂ ਹੋਇਆ। ਇੱਕ ਹੋਰ ਅਖਬਾਰ ਦੀ ਹਿੰਦੁਸਤਾਨ ਟਾਈਮਸ, ਇਸ ਅਖਬਾਰ ਮੁਤਾਬਕ ਕੇਜਰੀਵਾਲ ਸਰਕਾਰ ਨੇ ਕਈ ਮਹੀਨਿਆਂ 'ਤੇ ਕਈ ਪਹਿਲੂਆਂ 'ਤੇ, ਕਈ ਮਸਲਿਆਂ 'ਤੇ ਪਹਿਲਕਦਮੀ ਕੀਤੀ ਹੈ, ਪਰ ਹਾਲੇ ਕਾਫੀ ਕੁਝ ਕਰਨਾ। ਇਸ ਅਖਬਾਰ ਮੁਤਾਬਕ ਉਹਨਾਂ ਕਿਹਾ ਕਿ ਕਾਫੀ ਕੁਝ ਕਰਨਾ ਜਿਹੜਾ ਵਾ ਉਹ ਬਾਕੀ ਹੈ। ਸੋ ਕਈ ਕਦਮਾਂ, ਕਈ ਮਸਲਿਆਂ 'ਤੇ ਪਹਿਲਕਦਮੀ ਕੀਤੀ ਹੈ, ਪਰ ਕਈ ਕੁਝ ਹਾਲੇ ਕਰਨਾ ਬਾਕੀ ਹੈ। ਜਿਹੜੇ ਵਾਅਦੇ ਆਪ ਪੂਰੇ ਕਰ ਚੁੱਕੀ ਹੈ ਉਹ ਇਨਫੈਕਟ ਸਿਰਫ ਇਹ 2 ਅਖਬਾਰਾਂ ਨੇ। ਜਨਰਲੀ ਗੱਲ ਬੜੀ ਕਲੀਅਰ ਆ ਕਿ ਉਹਨਾਂ 'ਚ 2-3 ਗੱਲਾਂ ਬਹੁਤ ਸਪਸ਼ਟ ਆ। ਪਹਿਲਾਂ, ਹਰ ਘਰ 'ਚ 20,000 ਲੀਟਰ ਮਹੀਨੇ ਦਾ ਮੁਫਤ ਪਾਣੀ ਦੇਣ ਦਾ ਵਾਅਦਾ, ਇਹ ਜਿਹੜਾ ਵਾਅਦਾ ਵਾ ਇਹ ਪੂਰਾ ਕੀਤਾ ਗਿਆ ਵਾ, ਜਿਸ ਤਹਿਤ ਕਰੀਬ 7 ਲੱਖ ਘਰਾਂ ਨੂੰ ਹੁਣ ਫ੍ਰੀ ਪਾਣੀ ਮਿਲ ਰਿਹਾ ਵਾ। ਇਸੇ ਤਰ੍ਹਾਂ 400 ਯੂਨਿਟ ਦੀ ਬਿਜਲੀ ਦੀ ਖਪਤ ਉੱਪਰ ਸਰਕਾਰ ਵੱਲੋਂ 50% ਦੀ ਸਬਸਿਡੀ ਦਿੱਤੀ ਜਾ ਰਹੀ ਹੈ। ਇਹ ਲਿਮਿਟ ਪਹਿਲਾਂ ਹੁਣ 400 ਯੂਨਿਟ ਆ, ਅੱਗੇ ਪਹਿਲਾਂ 200 ਯੂਨਿਟ ਸੀ। ਆਪ ਸਰਕਾਰ ਨੇ ਜਨ ਲੋਕਪਾਲ ਬਿੱਲ ਵੀ ਦਿੱਲੀ ਅਸੈਂਬਲੀ 'ਚ ਪਾਸ ਕਰ ਦਿੱਤਾ ਹੈ। ਭ੍ਰਿਸ਼ਟਾਚਾਰ ਦੇ ਖਿਲਾਫ਼ ਇਹ ਬਿੱਲ ਜਿਹੜਾ ਵਾ ਇਹ ਪਾਸ ਹੋਇਆ ਵਾ, ਪਰ ਇਸ ਵੇਲੇ ਕੇਂਦਰ ਕੋਲ ਮਨਜ਼ੂਰੀ ਵਾਸਤੇ ਇਹ ਜਿਹੜਾ ਬਿੱਲ ਆ, ਜਨ ਲੋਕਪਾਲ ਬਿੱਲ ਜਿਹੜਾ ਵਾ ਕੇਂਦਰ ਕੋਲ ਲੰਬਿਤ ਆ। ਆਮ ਆਦਮੀ ਪਾਰਟੀ ਨੂੰ ਬਾਹਰ ਵਸਦੇ ਭਾਰਤੀਆਂ, ਖਾਸ ਕਰਕੇ ਪੰਜਾਬੀਆਂ ਵੱਲੋਂ, ਯਾਨੀ ਤੁਹਾਡੇ ਸਭ ਵੱਲੋਂ ਬਹੁਤ ਸਮਰਥਨ ਹਾਸਲ ਹੈ। ਤੁਹਾਡਾ ਆਪ ਸਰਕਾਰ ਦੇ ਪਹਿਲੇ 1 ਸਾਲ ਬਾਰੇ ਕੀ ਵਿਚਾਰ ਹੈ? ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਆਪਣੇ ਵਾਅਦਿਆਂ ਪ੍ਰਤੀ ਵਚਨਬੱਧ ਹੈ? ਤੁਸੀਂ ਕਾਲ ਕਰਕੇ ਆਪਣਾ ਨਜ਼ਰੀਆ, ਆਪਣਾ ਦ੍ਰਿਸ਼ਟੀਕੋਣ ਜਿਹੜਾ ਵਾ ਉਹ ਬਾਕੀਆਂ ਸਾਰਿਆਂ ਨਾਲ ਸਾਂਝਾ ਕਰ ਸਕਦੇ ਜੇ।
ਆਪ ਸਰਕਾਰ ਨੂੰ, ਦਿੱਲੀ ਦੀ ਆਪ ਸਰਕਾਰ ਨੂੰ 1 ਸਾਲ ਪੂਰਾ ਹੋ ਗਿਆ। ਸਰਕਾਰ ਨੇ ਦਾਅਵਾ ਕੀਤਾ ਵਾ ਕਿ ਅਸੀਂ ਕਾਫੀ ਕੁਝ ਕਰ ਦਿੱਤਾ ਵਾ ਔਰ ਬਾਕੀ ਕੁਝ ਅਸੀਂ 4 ਸਾਲ ਹਾਲੇ ਸਾਡੇ ਬਾਕੀ ਆ, ਅਸੀਂ ਉਹ ਸਭ ਕੁਝ ਕਰ ਸਕਾਂਗੇ। ਇਹ ਕਿੱਥੋਂ ਤੱਕ ਸਹੀ ਹੋਊਗਾ, ਨਹੀਂ ਹੋਊਗਾ, ਕਿੱਥੋਂ ਤੱਕ ਉਹ ਕਰ ਸਕਣਗੇ, ਇਹ ਤਾਂ ਸਮਾਂ ਹੀ ਦੱਸੂਗਾ। ਪਰ ਪਹਿਲੇ ਸਾਲ ਤੱਕ ਦੀ ਕਾਰਗੁਜ਼ਾਰੀ ਜਿਹੜੀ ਆ ਤੁਹਾਡੇ ਮੁਤਾਬਕ, ਆਪ ਸਰਕਾਰ ਦੀ ਕਾਰਗੁਜ਼ਾਰੀ ਜਿਹੜੀ ਆ ਉਹ ਕਿਹੋ ਜਿਹੀ ਰਹੀ? ਅਖਬਾਰਾਂ ਮੁਤਾਬਕ ਮਿਲੀ ਜੁਲੀ ਪ੍ਰਤੀਕਿਰਿਆ ਮਿਲ ਰਹੀ ਆ, ਕਾਫੀ ਕੁਝ ਜਿਹੜਾ ਵਾ ਉਹ ਹੋਇਆ ਵਾ, ਕਾਫੀ ਕੁਝ ਹਾਲੇ ਕਰਨਾ ਜਿਹੜਾ ਵਾ ਉਹ ਬਾਕੀ ਆ। ਸਿਰਫ ਇੱਕੋ ਹੀ ਥਾਂ 'ਚ ਭਾਰਤ ਦੇ ਵਿੱਚ ਇਸ ਵੇਲੇ ਇੱਕੋ ਹੀ ਥਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਵੇਲੇ ਸੱਤਾ 'ਤੇ ਕਾਬਜ਼ ਆ, ਉਹ ਹੈ ਦਿੱਲੀ ਦੇ ਵਿੱਚ। ਦੇਖਦੇ ਹਾਂ ਸਾਡੇ ਜਿਹੜੇ ਕਾਲਰ ਆ ਉਹ ਇਸ ਮਸਲੇ 'ਤੇ ਕੀ ਵਿਚਾਰ ਰੱਖਣਾ ਚਾਹੁੰਦੇ ਵੀ ਆਪ ਸਰਕਾਰ ਦੀ ਹੁਣ ਤੱਕ ਦੀ ਕਾਰਗੁਜ਼ਾਰੀ ਕਿਹੋ ਜਿਹੀ ਰਹੀ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ। ਸੰਧੂ ਸਾਹਿਬ, ਮੈਂ ਸੁਖਦਰ ਪਿਆਰਾ ਸਿੰਘ ਬੋਲ ਰਿਹਾ ਜੀ। ਕੌਣ ਬੋਲ ਰਿਹਾ ਜੀ? ਸੁਖਦਰ ਪਿਆਰਾ ਸਿੰਘ ਬੋਲ ਰਿਹਾ ਜੀ, ਇੱਥੋਂ ਅਮਰੀਕਾ ਤੋਂ। ਹਾਂਜੀ ਹਾਂਜੀ, ਸੂਬੇਦਾਰ ਜੀ ਦੱਸੋ ਤੁਹਾਡਾ ਕੀ ਵਿਚਾਰ ਹੈ, ਤੁਹਾਨੂੰ ਕੀ ਲੱਗਦਾ ਕਿ ਕਾਰਗੁਜ਼ਾਰੀ ਕਿਹੋ ਜਿਹੀ ਰਹੀ ਆਪ ਦੀ? ਦੇਖੋ, ਇਹ ਜਿਹੜੀ ਆਪ ਦੀ ਕਾਰਗੁਜ਼ਾਰੀ ਹੈ, 1 ਸਾਲ ਦੇ ਅੰਦਰ ਅੰਦਰ ਇਹ ਕਾਫੀ ਵੱਡੀ ਅਚੀਵਮੈਂਟ ਆ ਜੀ। ਔਰ ਦੂਸਰਾ, ਤੁਸੀਂ ਸੈਂਟਰਲ ਗੌਰਮੈਂਟ ਦੇ 20 ਮਹੀਨੇ ਹੋ ਗਏ, ਉਹਨਾਂ ਦੇ ਮੁਤਾਬਕ ਇਹਨਾਂ ਨੇ 1 ਸਾਲ ਦੇ ਵਿੱਚ ਜੋ ਕੀਤਾ, ਕਿਉਂਕਿ ਐਡਾ ਗਦਰ ਹੋਇਆ ਸੀਗਾ ਜਿਹੜਾ ਇਹਨਾਂ ਨੂੰ ਇਕੱਠਾ ਕਰਨ ਵਾਸਤੇ ਕਾਫੀ ਟਾਈਮ ਚਾਹੀਦਾ ਸੀ, ਪਰ 1 ਸਾਲ ਦੇ ਅੰਦਰ ਅੰਦਰ ਆਮ ਆਦਮੀ ਪਾਰਟੀ ਨੇ ਕਾਫੀ ਨੇੜੇ ਤੱਕ ਲਿਆਉਣ ਦੀ ਕੋਸ਼ਿਸ਼ ਕੀਤੀ ਆ। ਮੈਨੂੰ ਲੱਗਦਾ ਕਿ 4-5 ਸਾਲ ਦੇ ਅਗਰ ਇਹਨਾਂ ਨੂੰ ਪੂਰੇ ਤਰੀਕੇ ਨਾਲ ਇਹ ਕੰਮ ਕਰਨਗੇ, ਅਗਰ ਕੋਈ ਜਿੱਦਾਂ ਸੈਂਟਰ ਵਾਲੇ ਇਹਨਾਂ ਦੇ ਵਿੱਚ ਕੋਈ ਖਰਾਬੀ ਨਾ ਕਰਨ ਜਾਂ ਇਹਨਾਂ ਨੂੰ ਤੰਗ ਨਾ ਕਰਨ, ਤਾਂ ਇਹ ਉਹਦੇ ਨਾਲ ਵੀ ਵਧੀਆ ਕੰਮ ਕਰ ਸਕਦੇ। ਇਹ ਜਨਤਾ ਦੀ ਭਲਾਈ ਵਾਸਤੇ ਤਕਰੀਬਨ ਕਾਫੀ ਵਧੀਆ ਕੰਮ ਕਰ ਰਹੇ ਆ। ਔਰ ਸਭ ਤੋਂ ਜ਼ਿਆਦਾ ਬੜੀ ਗੱਲ ਹੈ, ਦੇਖੋ, ਸਿੱਖਾਂ ਦਾ ਇੰਨਾ ਚਿਰ ਦਾ ਨੁਕਸਾਨ ਹੋਣ 'ਤੇ ਵੀ 5-5 ਲੱਖ ਰੁਪਏ ਦਾ ਇਸੇ ਗੌਰਮੈਂਟ ਨੇ ਚੈੱਕ ਦਿੱਤਾ, ਜਦਕਿ ਸਾਡੇ ਲੋਕ ਵੀ ਇਹਨਾਂ ਦੀ ਉਹ ਪ੍ਰਸ਼ੰਸਾ ਨਹੀਂ ਕਰ ਲਿਆ, ਬਲਕਿ ਇਹ ਜਿਹੜੇ ਪੋਲੀਟਿਕਸ ਹੈ ਉਹ ਉਲਟਾ ਕਰ ਰਹੇ ਆ। ਪਰ ਕਦਮ ਬਹੁਤ ਅੱਛਾ ਆ ਔਰ ਇਹ ਆਪਣੇ ਆਪ ਨੂੰ ਲੈ ਕੇ ਵਧੀਆ ਜਗ੍ਹਾ ਪਹੁੰਚਣਗੇ ਇੱਕ ਦਿਨ ਨੂੰ, ਤਾਂ ਪਰ ਟਾਈਮ ਥੋੜ੍ਹਾ ਲੱਗੂਗਾ। ਇਹ ਬਾਕੀ ਗੌਰਮੈਂਟਾਂ ਨਾਲੋਂ ਮੇਰਾ ਖਿਆਲ ਹੈ ਕਿ ਬਹੁਤ ਅੱਛਾ ਕਰ ਰਹੇ ਆ। ਸੂਬੇਦਾਰ ਜੀ, ਜੇ ਤੁਸੀਂ 10 'ਚੋਂ ਆਪ ਸਰਕਾਰ ਨੂੰ ਨੰਬਰ ਦੇਣੇ ਔਰ ਕਿੰਨੇ ਦਿਓਗੇ? ਮੈਂ ਇਸ ਟਾਈਮ 10 ਦੇ ਵਿੱਚ ਇਹਨਾਂ ਨੂੰ 7 ਨੰਬਰ ਦੇ ਰਿਹਾ। 10 'ਚੋਂ 7 ਨੰਬਰ, ਕਾਫੀ ਨੰਬਰ ਹੁੰਦੇ ਆ, ਆਲਮੋਸਟ 70% ਫਸਟ ਡਿਵੀਜ਼ਨ ਜੀ। ਫਸਟ ਡਿਵੀਜ਼ਨ 'ਚ ਸੂਬੇਦਾਰ ਪਿਆਰਾ ਸਿੰਘ ਨੇ ਆਪ ਨੂੰ ਪਾਸ ਕੀਤਾ ਵਾ। ਦੇਖਦੇ ਹਾਂ ਸਾਡੇ ਅਗਲੇ ਕਾਲਰ ਕੀ ਕਹਿਣਾ ਚਾਹੁੰਦੇ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਗੁਰਦੇਵ ਗਰੇਵਾਲ। ਹਾਂਜੀ ਹਾਂਜੀ ਗੁਰਦੇਵ ਜੀ, ਮੈਂ ਤੁਹਾਡੀ ਆਵਾਜ਼ ਪਛਾਣ ਲਈ। ਹਾਂਜੀ ਦੱਸੋ, ਤੁਹਾਡਾ ਕੀ ਵਿਚਾਰ ਹੈ? ਮੇਰਾ ਤਾਂ ਜੀ ਸਾਰਿਆਂ ਨੂੰ ਬੜੀ ਅਚੀਵਮੈਂਟ ਮੈਂ ਮੰਨਦਾ, ਜਿਹੜੀ ਨੇ ਇੱਕ ਮਿਨਿਸਟਰ ਨੇ ਤੋਂ ਕਰਪਸ਼ਨ ਦੇ ਕੇਸ 'ਚ ਉਹਨੂੰ ਕਹਿਤਾ ਲਾਂਭੇ ਕਰਤਾ ਜੀ ਜੀ ਜੀ, ਇਹ ਸਾਰਿਆਂ ਨੂੰ ਵੱਡੀ ਪ੍ਰਾਪਤੀ ਹੈਗੀ ਆ। ਬਾਕੀ ਤਾਂ ਜੋ ਬਹੁਤ ਨੰਬਰ ਨੇ, ਜਿਵੇਂ ਕਿਹਦੇ ਨਾਲ ਟਕਰਾਅ ਚੱਲ ਰਿਹਾ ਐਲ ਜੀ ਦਾ ਅਤੇ ਬਾਕੀ ਬੀਜੇਪੀ ਦਾ, ਫਿਰ ਵੀ ਇਹ ਕਾਮਯਾਬ ਆ ਜੀ। ਗੁਰਦੇਵ ਗਰੇਵਾਲ ਜੀ ਨੇ ਉਹ ਮਿਨਿਸਟਰ ਨੂੰ ਲਾਂਭੇ ਕੀਤਾ ਜਿਹੜਾ 5-7 ਲੱਖ ਦੀ ਰਿਸ਼ਵਤ ਮੰਗ ਰਿਹਾ ਸੀ, ਇੱਕ ਬਹੁਤ ਵੱਡੀ ਅਚੀਵਮੈਂਟ ਆ, ਲੋਕਾਂ ਨੂੰ ਇਹਦਾ ਬਹੁਤ ਚੰਗਾ ਹੰਗਾਰਾ ਮਿਲੂਗਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਇਨਫੈਕਟ ਜੋ ਗੁਰਦੇਵ ਗਰੇਵਾਲ ਹੁਣ ਨੇ ਗੱਲ ਕੀਤੀ ਹੈ, ਇਹ ਬਹੁਤ ਵੱਡੀ ਗੱਲ ਆ ਵੀ ਆਪਣੀ ਸਰਕਾਰ ਦਾ ਆਪਣਾ ਮਿਨਿਸਟਰ ਜਿਹਦੇ ਖਿਲਾਫ਼ ਕੁਝ ਦੋਸ਼ ਲੱਗੇ ਸਨ ਉਹਨੂੰ ਪਾਸੇ ਕਰ ਦਿੱਤਾ। ਨੋਰਮਲੀ ਕੀ ਹੁੰਦਾ ਵਾ ਵੀ ਸਰਕਾਰਾਂ ਆਪਣੇ ਮਿਨਿਸਟਰਾਂ ਨੂੰ ਡਿਫੈਂਡ ਕਰਦੀਆਂ ਵਾ। ਤੁਸੀਂ ਵੇਖਿਆ ਜਾ ਵੀ ਕੇਂਦਰ ਸਰਕਾਰ ਦੇ ਵਿੱਚ 2-3 ਮੰਤਰੀਆਂ ਦੇ ਉੱਤੇ ਬੜੇ ਗੰਭੀਰ ਆਰੋਪ ਲੱਗੇ ਸਨ, ਜਿਹੜਾ ਕਮਿਸ਼ਨਰ ਕ੍ਰਿਕਟ ਕਮਿਸ਼ਨਰ ਲਲਿਤ ਮੋਦੀ ਕਰਕੇ, ਇਨਫੈਕਟ 2 ਜਾਂ 3 ਬੰਦਿਆਂ 'ਤੇ
ਕੇਂਦਰ ਸਰਕਾਰ ਦੇ ਮੰਤਰੀਆਂ ਅਤੇ ਰਾਜਸਥਾਨ ਦੇ ਚੀਫ ਮਿਨਿਸਟਰ ਦੇ ਦੋਸ਼ ਲੱਗੇ ਸਨ, ਪਰ ਉਹਨਾਂ ਨੂੰ ਸਰਕਾਰ ਨੇ ਡਿਫੈਂਡ ਕੀਤਾ, ਉਹਨਾਂ ਦਾ ਪੱਖ ਜਿਹੜਾ ਵਾ ਉਹ ਪੂਰਿਆ, ਉਹਨਾਂ ਖਿਲਾਫ਼ ਕੋਈ ਕਾਰਵਾਈ ਨਹੀਂ ਹੋਈ, ਇਹਨਾਂ ਨੇ ਆਪਣੇ ਮੰਤਰੀ ਦੇ ਖਿਲਾਫ਼ ਕਾਰਵਾਈ ਕੀਤੀ। ਸੋ ਗੁਰਦੇਵ ਗਰੇਵਾਲ ਹੁਣ ਦਾ ਖਿਆਲ ਆ ਕਿ ਇਹ ਇੱਕ ਬਹੁਤ ਵੱਡੀ ਪ੍ਰਾਪਤੀ ਆ, ਇੱਕ ਬਹੁਤ ਚੰਗੀ ਪਹਿਲਕਦਮੀ ਆ। ਦੇਖਦੇ ਹਾਂ ਸਾਡੇ ਅਗਲੇ ਕਾਲਰ ਕੀ ਕਹਿਣਾ ਚਾਹੁੰਦੇ। ਹੈਲੋ, ਹੈਲੋ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਮੈਂ ਨਰਿੰਦਰ ਸਿੰਘ ਬੋਲ ਰਿਹਾ ਜੀ, ਵਰਜੀਨੀਆ ਤੋਂ। ਹਾਂਜੀ ਨਰਿੰਦਰ ਸਿੰਘ ਜੀ, ਦੱਸੋ ਤੁਹਾਡਾ ਕੀ ਵਿਚਾਰ ਹੈ ਆਪ ਬਾਰੇ? ਆਪ ਬਾਰੇ, ਆਪਣੇ ਬਹੁਤ ਚੰਗਾ ਕੰਮ ਕਰ ਲਈ ਜੀ। ਉਹ ਆਪਾਂ ਜੇ ਘਰੇਲੂ ਲੈ ਲਈਏ ਤੇ ਸ਼ਾਸਨ ਹੋ ਰਹੇ ਤਾਕਤਵਾਰ ਤੇ ਲੋਕ ਵਿਚਾਰੀ ਕਿੱਥੋਂ ਕੰਮ ਕਰੂਗੀ ਜੀ? ਜੀ, ਮੋਦੀ ਸਾਹਿਬ ਇਹਨਾਂ ਨੂੰ ਕੰਮ ਨਹੀਂ ਕਰਨ ਦਿੰਦੇ। ਜੇ ਕੰਮ ਕਰਨ ਦਿੰਦੇ ਤੇ ਇਹਦਾ ਬਹੁਤ ਕੰਮ ਕਰ ਜਾਣਾ ਸੀ। ਇਹ ਮਤਲਬ ਆਈ ਥਿੰਕ ਹੀ ਇਜ਼ ਦੀ ਮੋਸਟ ਓਨੈਸਟ ਮੈਨ ਇਨ ਪੋਲਿਟਿਕਸ। ਬਹੁਤ ਅੱਛੀ ਪਰਫਾਰਮੈਂਸ ਸੀ ਇਹਦੀ, ਬਹੁਤ ਚੰਗੀ ਪਰਫਾਰਮੈਂਸ ਆ। ਤੁਹਾਨੂੰ ਲੱਗਦਾ ਜੇ ਮੋਦੀ ਸਰਕਾਰ ਵੱਲੋਂ ਦਿੱਕਤਾਂ ਨਾ ਆਉਂਦੀਆਂ ਤੇ ਹੋਰ ਵੀ ਕਈ ਕੁਝ ਅਚੀਵ ਕਰ ਸਕਦੇ ਸੀ? ਬਹੁਤ ਕੁਛ ਜੀ। ਹੁਣ ਜਦੋਂ ਆਪਣਾ ਘਰ ਹੀ ਲੱਗੇ, ਘਰ 'ਚ ਲੜਾਈ ਪਈ ਹੋਵੇ ਤਾਂ ਪ੍ਰੋਗਰੈਸ ਕਿੱਥੋਂ ਹੋਣੀ ਆ ਜੀ? ਜੀ ਜੀ, ਸੋ ਇੱਕ ਤਰੀਕੇ ਨਾਲ ਦਿੱਕਤਾਂ ਦੇ ਬਾਵਜੂਦ ਉਹਨਾਂ ਨੇ ਚੰਗਾ ਕੰਮ ਕੀਤਾ, ਇਹ ਨਰਿੰਦਰ ਸਿੰਘ ਹੁਣਾਂ ਦਾ ਖਿਆਲ ਆ। ਦੇਖਦੇ ਹਾਂ ਸਾਡੇ ਅਗਲੇ ਕਾਲਰ ਆਪ ਸਰਕਾਰ ਬਾਰੇ ਕੀ ਦ੍ਰਿਸ਼ਟੀਕੋਣ ਰੱਖਦੇ ਆ। ਹੈਲੋ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਮਨਪ੍ਰੀਤ ਸਿੰਘ ਢੀਂਡਸਾ ਬੋਲਦਾ ਜੀ। ਹਾਂਜੀ ਹਾਂਜੀ ਮਨਪ੍ਰੀਤ ਸਿੰਘ ਜੀ, ਸਵਾਗਤ ਹੈ, ਦੱਸੋ ਤੁਸੀਂ ਕੀ ਕਹਿਣਾ ਚਾਹੋਗੇ? ਬਾਈ ਜੀ, ਰਿਮਾਰਕੇਬਲ ਕੰਮ ਕੀਤਾ ਜੀ ਇੱਕ ਸਾਲ ਦੇ ਵਿੱਚ, ਨਾਲੇ ਕਿਸੇ ਤਰ੍ਹਾਂ ਦਾ ਕੋਈ ਸਾਥ ਨਹੀਂ ਸੀਗਾ ਕਿਸੇ ਵੀ ਹੋਰ ਮਿਨਿਸਟਰੀ ਦਾ ਜਾਂ ਕਿਸੇ ਵੀ ਹੋਰ ਸੈਂਟਰ ਗੌਰਮੈਂਟ ਦਾ। ਉਹ ਤੋਂ ਬਾਵਜੂਦ ਵੀ ਆਪਣੇ ਉਹ ਟਾਰਗੇਟ ਤੋਂ ਨਹੀਂ ਭਟਕੇ, ਚਾਹੇ ਲੜਾਈਆਂ ਕਰਦੇ ਰਹੇ ਜੋ ਵੀ ਹੈ, ਬਟ ਆਪਣਾ ਟਾਰਗੇਟ ਨਹੀਂ ਉਹਨਾਂ ਨੇ ਛੱਡਿਆ। ਦੂਜੀ ਗੱਲ ਇਹ ਸੀਗੀ ਜੀ, ਟ੍ਰਾਂਸਪੇਰੈਂਸੀ ਬੜੀ ਸੀਗੀ ਇੱਕ ਸਾਲ ਦੇ ਕੰਮ ਦੇ ਵਿੱਚ। ਤੀਜਾ, ਉਹਨਾਂ ਨੇ ਟੈਕਨੋਲੋਜੀ ਦਾ ਬੜਾ ਯੂਜ਼ ਕੀਤਾ ਜੀ, ਐਪਸ ਉਪਸ ਬੜੀਆਂ ਯੂਜ਼ ਕੀਤੀਆਂ ਲੋਕਾਂ ਦੇ ਇਨਪੁੱਟ ਲੈਣ ਨੂੰ। ਤੇ ਚੌਥੇ, ਜਿਹੜੇ ਸਭ ਤੋਂ ਬੜੀ ਵੱਡੀ ਗੱਲ ਹੈ ਜੀ, ਉਹਨਾਂ ਨੇ ਨਾ ਲੋਕਾਂ ਦੇ ਵਿੱਚ ਇੱਕ ਫੇਥ ਭਰਿਆ ਕਿ ਜੇ ਅਸੀਂ ਕੋਈ ਸਲਾਹ ਦੇਵਾਂਗੇ ਤਾਂ ਸਰਕਾਰ ਉਸ ਸਲਾਹ ਨੂੰ ਸੁਣੂਗੀ ਤੇ ਇੰਪਲੀਮੈਂਟ ਕਰੂਗੀ। ਮੈਂ ਆਪਣੇ 34 ਸਾਲਾਂ ਦੇ ਐਕਸਪੀਰੀਅੰਸ 'ਚ ਪਹਿਲੀ ਵਾਰ ਇੱਦਾਂ ਦੀ ਲਾਈਫ ਸਰਕਾਰ ਦੇਖੀ ਹੈ ਜੀ, ਜਿਹਦੇ 'ਤੇ ਲੋਕਾਂ ਨੂੰ ਇੰਨਾ ਫੇਥ ਹੈ ਕਿ ਵੀ ਲੋਕ ਬਿਨਾਂ ਪੁੱਛੇ ਆਪਣੀਆਂ ਸਲਾਹਾਂ ਦੇ ਰਹੇ, ਲੋਕਾਂ ਨੂੰ ਲੱਗਦਾ ਹੈ ਕਿ ਸਾਡੀ ਕੋਈ ਨਾ ਕੋਈ ਸਲਾਹ ਮੰਨੀ ਜਾਊਗੀ, ਕੋਈ ਸਾਡੀ ਗੱਲ ਨੂੰ ਸੁਣ ਰਿਹਾ ਜੀ। ਤੇ ਜੀ ਬਾਕੀ ਗੱਲ ਆਇਆ ਜੀ, ਨੀਤੀ ਤੇ ਨੀਅਤ ਦੋਨੋਂ ਹੀ ਸਾਫ਼ ਨੇ ਜੀ, ਮਤਲਬ ਕਿ ਵੋਟ ਦੀ ਰਾਜਨੀਤੀ ਨੂੰ ਲੈ ਕੇ ਨਹੀਂ ਚੱਲ ਰਹੇ ਕਿ ਵੀ ਗਾਂਹ ਵਾਸਤੇ ਕਿ ਵੀ ਅਸੀਂ ਇੱਦਾਂ ਦੀ ਕੋਈ ਪੋਲੀਟਿਕਸ ਕਰਕੇ ਵੋਟ, ਕੰਮ ਦੇ ਨਾਮ ਨੂੰ ਜਾ ਰਹੀ ਹੈ ਗੌਰਮੈਂਟ ਕਿ ਵੀ ਅਸੀਂ ਨੈਕਸਟ ਟਾਈਮ ਕੰਮ ਕਰਕੇ ਵੋਟ ਲਈਏ। ਸੋ ਨੀਤੀ ਔਰ ਨੀਅਤ ਦੋਵੇਂ ਹੀ ਸਾਫ਼ ਆ। ਮਨਪ੍ਰੀਤ ਜੀ, ਇੱਕ ਇਹਨਾਂ ਦੀ ਸਰਕਾਰ ਦੀ ਆਲੋਚਨਾ ਹੋ ਰਹੀ ਆ ਵੀ ਇਹਨਾਂ ਨੇ ਇਸ਼ਤਿਹਾਰਾਂ ਦੇ ਉੱਤੇ, ਐਡਵਰਟਾਈਜ਼ਮੈਂਟਸ 'ਤੇ ਜਿਹੜੀਆਂ ਅਖਬਾਰਾਂ 'ਚ ਦਿੱਤੀਆਂ ਵਾ, ਟੀ ਵੀ 'ਤੇ ਦਿੱਤੀਆਂ, ਰੇਡੀਓ 'ਤੇ ਦਿੱਤੀਆਂ, ਉਹਦੇ 'ਤੇ ਬਹੁਤ ਜ਼ਿਆਦਾ ਪੈਸਾ ਖਰਚਿਆ, ਇਹਦੇ ਬਾਰੇ ਕੀ ਕਹੋਗੇ? ਬਾਈ ਜੀ, ਮੈਂ ਸਮਝਦਾ ਕਿ ਉਹ ਬੜਾ ਇੰਪੋਰਟੈਂਟ ਸੀਗਾ, ਕਿਉਂਕਿ ਜਦ ਉਹਨਾਂ ਨੂੰ ਕਿਸੇ ਸਾਈਡ ਤੋਂ ਕਵਰੇਜ ਮਿਲੇ ਨਹੀਂ ਰਹੀ, ਜਿਹੜਾ ਉਹ ਕੰਮ ਕਰ ਰਹੇ ਆ ਜੀ, ਉਹ ਕੰਮ ਦੱਸਣੇ ਨੂੰ ਹੁਣ ਜ਼ਰੂਰੀ ਹੈ ਲੋਕਾਂ ਨੂੰ, ਕਿਉਂਕਿ ਲੋਕਾਂ ਨੂੰ ਅਵੇਅਰਨੈਸ ਤਾਂ ਹੀ ਹੋਊਗੀ ਕਿ ਜੋ ਉਹ ਕਹਿ ਰਹੇ ਆ ਉਹ ਕਰ ਵੀ ਰਹੇ ਆ, ਕਿਉਂਕਿ ਉਹਨਾਂ ਕੋਲ ਕੋਈ ਮੀਡੀਆ ਨਹੀਂ ਹੈ। ਅਤੇ ਉਹਨਾਂ ਨੇ ਫਿਰ ਇਸ ਕਰਕੇ ਉਹ ਵੀ ਦੇਖੋ ਤੁਸੀਂ ਕਿ ਵੀ ਟ੍ਰਾਂਸਪੇਰੈਂਸੀ ਨਾਲ ਬਜਟ ਰੱਖਿਆ, ਦੂਜੀਆਂ ਪਾਰਟੀਆਂ ਤੁਸੀਂ ਦੇਖੋ ਕਿ ਫਰੰਟ ਪੇਪਰ ਤੇ ਨਿਊਜ਼ ਪੇਪਰ ਤੇ ਉਹਨਾਂ ਦੀਆਂ ਐਡਸ ਆਉਣੀਆਂ, ਹਾਲਾਂਕਿ ਬਜਟ ਉਹਨਾਂ ਦੇ ਇਹਨਾਂ ਨਾਲੋਂ ਵੀ ਵੱਧ ਹੋਣੇ ਆ, ਪਰ ਲੋਕਾਂ ਨੂੰ ਨਹੀਂ ਪਤਾ ਉਹ ਬਜਟ ਦਾ ਕਿ ਉਹ ਬਜਟ ਹੈ ਕਿੰਨਾ। ਇਹਨਾਂ ਦੇ ਬਜਟ ਬਾਰੇ ਐਟਲੀਸਟ ਲੋਕਾਂ ਨੂੰ ਤਾਂ ਪਤਾ ਹੈ ਕਿ ਵੀ ਐਡਵਰਟਾਈਜ਼ਮੈਂਟ ਦਾ ਇੰਨਾ ਬਜਟ ਆ ਜੀ। ਔਰ ਮੇਰੇ ਖਿਆਲ ਇਹਦੇ 'ਚ ਪਾਰਦਰਸ਼ਤਾ ਜਿਹੜੀ ਆ ਕਾਫੀ ਨਜ਼ਰ ਆਈ ਆ। ਮੈਨੂੰ ਪਤਾ ਵਾ ਪੰਜਾਬ ਦੀਆਂ ਅਖਬਾਰਾਂ ਦੇ ਵਿੱਚ ਵੀ ਜਦੋਂ ਉਹਨਾਂ ਨੇ ਐਡਵਰਟਾਈਜ਼ਮੈਂਟ ਦਿੱਤੀ ਤਾਂ ਇੱਕ ਪੰਜਾਬੀ ਅਖਬਾਰ ਨੂੰ ਐਡ ਨਹੀਂ ਦਿੱਤੀ, ਔਰ ਲੋਕਾਂ ਨੇ ਸ਼ਾਇਦ ਕਿਹਾ ਕਿ ਉਹ ਅਖਬਾਰ ਨੂੰ ਇਸ ਕਰਕੇ ਐਡ ਨਹੀਂ ਦਿੱਤੀ ਕਿ ਉਹ ਕਿਸੇ ਹੋਰ ਸਿਆਸੀ ਪਾਰਟੀ ਦੇ ਨੇੜੇ ਆ, ਔਰ ਅਗਲੇ ਦਿਨ ਫਿਰ ਉਸ ਅਖਬਾਰ ਨੂੰ ਵੀ ਐਡ ਜਿਹੜੀ ਸੀਗੀ ਉਹਦੇ 'ਚ ਵੀ ਐਡ ਜਿਹੜੀ ਇਸ਼ਤਿਹਾਰ ਸੀਗਾ ਉਹਦੇ 'ਚ ਵੀ ਆ ਗਿਆ। ਸੋ ਇੱਕ ਤਰੀਕੇ ਨਾਲ ਬਰਾਬਰੀ ਵਰਤੀ ਉਹਨਾਂ ਨੇ, ਕੋਈ ਇਹਦੇ 'ਚ ਇਹ ਨਹੀਂ ਪਿਕ ਐਂਡ ਚੂਜ਼ ਨਹੀਂ ਕੀਤਾ, ਇਹ ਵੀ ਇੱਕ ਇਨਫੈਕਟ ਉਹਨਾਂ ਦੇ ਪਾਰਟੀ ਦੇ ਵਰਕਰ ਜਿਹੜੇ ਆ ਉਹ ਕਲੇਮ ਕਰਦੇ ਆ।
ਮਨਪ੍ਰੀਤ ਸਿੰਘ ਜੀ ਲੋਕ ਸਪੋਰਟਰ ਹੈਗੇ ਆ ਜੀ, ਦਿਲੋਂ ਜੁੜੇ ਹੋਏ ਆ ਜੀ, ਬਹੁਤ ਮਿਹਰਬਾਨੀ। ਕਿਸੇ ਨੂੰ ਦੇਖੋ ਕਿਸੇ ਦੀ ਲਾਲਚ ਨਹੀਂ ਹੈ, ਆਪੇ ਹੀ ਲੋਕ ਆਪ ਹੁੰਗਾਰਾ ਦੇ ਰਹੇ ਆ ਇਸ ਪਾਰਟੀ ਨੂੰ। ਜੀ ਜੀ ਬਿਲਕੁਲ, ਬਹੁਤ ਮਿਹਰਬਾਨੀ ਮਨਪ੍ਰੀਤ ਸਿੰਘ ਜੀ, ਬੜਾ ਤੁਸੀਂ ਕਲੀਅਰ ਤਰੀਕੇ ਨਾਲ ਬੜਾ ਲੌਜੀਕਲੀ ਐਨਾਲਾਈਜ਼ ਕੀਤਾ ਇਸ ਸਾਰੇ ਮਸਲੇ ਨੂੰ। ਔਰ ਵੱਡੀ ਗੱਲ ਤੁਸੀਂ ਕਿਹਾ ਵੀ ਨੀਤੀ ਅਤੇ ਨੀਅਤ ਜਿਹੜੀ ਆ ਇਹ ਸਾਫ਼ ਹੈ, ਨੀਤੀ ਕਲੀਅਰ ਹੋਣੀ ਔਰ ਫਿਰ ਨੀਅਤ ਸਾਫ਼ ਹੋਣੀ, ਇਹ ਬਹੁਤ ਵੱਡੀ ਚੀਜ਼ ਹੈ। ਇਨਫੈਕਟ ਸਾਡੇ ਪੋਲੀਟਿਕਸ ਦੇ ਵਿੱਚ, ਸਿਆਸਤ ਦੇ ਵਿੱਚ ਇਹੀ ਦੋ ਦਿੱਕਤਾਂ ਸਾਹਮਣੇ ਆ ਰਹੀਆਂ ਵਾ, ਬਹੁਤੀਆਂ ਨੀਤੀਆਂ ਹੀ ਹੈ ਨਹੀਂ, ਐਵੇਂ ਵਾਅਦੇ ਕਰੀ ਜਾਂਦੇ ਆ ਔਰ ਫਾਈਨਲੀ ਇਹਨਾਂ ਦੀ ਟ੍ਰਾਂਸਪੇਰੈਂਸੀ ਆ। ਔਰ ਉਹਨਾਂ ਨੇ ਕਿਹਾ ਜੀ ਵੀ ਸਾਡੇ ਆਹ 80 ਜਾਂ 90 ਚੀਜ਼ਾਂ ਅਸੀਂ ਕਰਨੀਆਂ ਸੀ, ਉਹਦੇ 'ਚੋਂ ਆਹ ਕੁਝ ਕਰ ਲਿਆ, ਆਹ ਕੁਝ ਕਰ ਰਹੇ ਹਾਂ, ਆਹ ਕੁਝ ਅਸੀਂ ਹਾਲੇ ਨਹੀਂ ਕਰ ਸਕੇ, ਔਰ ਇਹਦੇ ਕਰਕੇ ਸਾਨੂੰ ਆਹ ਦਿੱਕਤਾਂ ਆ ਰਹੀਆਂ। ਇਹੋ ਜਿਹੀ ਟ੍ਰਾਂਸਪੇਰੈਂਸੀ ਮੇਰੇ ਖਿਆਲ ਅੱਜ ਤੱਕ ਵੇਖਣ ਨੂੰ ਨਹੀਂ ਮਿਲੀ। ਫਿਰ ਵੀ ਕਈ ਕੁਛ ਹਾਲੇ ਕਰਨਾ ਬਾਕੀ ਆ, ਇਹ ਆਪਾਂ ਨਹੀਂ ਕਹਿ ਸਕਦੇ। ਜਿਵੇਂ ਪਹਿਲੇ ਕਾਲਰ ਨੇ ਕਿਹਾ ਵੀ 10 'ਚੋਂ 7 ਨੰਬਰ, ਹੋ ਸਕਦਾ ਕੋਈ 6 ਦੇਵੇ, ਕੋਈ 7 ਦੇਵੇ, ਕੋਈ 5 ਵੀ ਦੇ ਸਕਦਾ ਵਾ, ਪਰ ਐਟਲੀਸਟ ਮਿਨੀਮਮ ਨੰਬਰ ਜਿਹੜੇ ਆ, ਪਾਸ ਮਾਰਕਸ ਜਿਹੜੇ ਆ, ਉਹ ਹਰ ਬੰਦਾ ਕਰੀਬ ਕਰੀਬ ਇਹਨਾਂ ਨੂੰ ਦੇ ਰਿਹਾ। ਸਿਰਫ ਵਿਰੋਧੀ ਧਿਰ ਜਿਹੜੇ ਆ ਉਹ ਕਹਿ ਰਿਹਾ ਵੀ ਇਹਨਾਂ ਨੂੰ 0 ਨੰਬਰ ਦੇਣਾ ਚਾਹੀਦਾ। ਉਹਦੇ 'ਚ ਮੇਰੇ ਖਿਆਲ ਇੱਕ ਸਿਆਸਤ, ਉਹ ਇਹੋ ਜਿਹੇ ਦਾਅਵੇ ਦੇ ਨਾਲ ਸਿਆਸਤ ਜੁੜੀ ਹੈ। ਦੇਖਦੇ ਹਾਂ ਸਾਡੇ ਅਗਲੇ ਕਾਲਰ ਕੀ ਕਹਿਣਾ ਚਾਹੁੰਦੇ। ਹੈਲੋ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਮੈਂ ਸਤਿੰਦਰਪਾਲ ਸਿੰਘ ਬੋਲ ਰਿਹਾ ਜੀ ਕੈਲਗਰੀ ਤੋਂ। ਹਾਂਜੀ ਹਾਂਜੀ ਭਾਈ ਸਾਹਿਬ, ਸਤਿ ਸ਼੍ਰੀ ਅਕਾਲ। ਹਾਂਜੀ, ਮੈਂ ਸੰਧੂ ਸਾਹਿਬ, ਆਪਣਾ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਬਣੀ ਹੈ ਦਿੱਲੀ ਵਿੱਚ, ਮੇਰੇ ਹਿਸਾਬ ਨਾਲ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਇੱਕ ਸਾਲ ਦੇ ਵਿੱਚ। ਓਕੇ। ਔਰ ਹਿੰਦੁਸਤਾਨ ਦੀ ਹਿਸਟਰੀ ਵਿੱਚ ਕੋਈ ਕਿਸੇ ਸਰਕਾਰ ਨੇ ਇੰਨਾ ਵਧੀਆ ਕੰਮ ਨਹੀਂ ਕੀਤਾ। ਮਤਲਬ ਇਹਨਾਂ ਨੇ ਮੇਰੇ ਪਹਿਲੇ ਕਾਲਰ ਕਿਹਾ ਕਿ 5-5 ਲੱਖ ਦੇ ਦਿੱਤੇ ਜੇ 1984 ਰਾਇਟਸ ਵਿਕਟਿਮਸ ਨੂੰ। ਫਿਰ ਇਹਨਾਂ ਨੇ 350 ਕਰੋੜ ਰੁਪਇਆ ਤਿੰਨ ਫਲਾਈਓਵਰ ਤੋਂ ਬਚਾ ਲਿਆ। ਉਹ 350 ਕਰੋੜ ਰੁਪਇਆ ਬਚਾ ਕੇ ਇਹਨਾਂ ਨੇ ਉਹਨਾਂ ਦੀ ਮੈਡੀਸਿਨ ਬਜਟ ਨਹੀਂ ਸੀ ਕੀਤੀ ਆਪਣੇ, ਵੀ ਮੈਡੀਸਿਨ ਫ੍ਰੀ ਕਰ ਦੇਣਗੇ ਨਾ ਹੋਸਪਿਟਲ 'ਚ, ਟੈਸਟ ਫ੍ਰੀ ਕਰ ਦੇਣਗੇ। ਉਹ 350 ਕਰੋੜ ਰੁਪਇਆ ਬਚਾ ਕੇ ਇਹਨਾਂ ਨੇ ਉੱਥੇ ਮੈਡੀਸਿਨ ਹੋਸਪਿਟਲ ਦੇ ਦਿੱਤੇ ਕਿ ਮੈਡੀਸਿਨ ਫ੍ਰੀ ਕਰਤੀਆਂ। ਕੋਈ ਵੀ ਮਤਲਬ ਤੁਸੀਂ ਕੋਈ ਵੀ ਬਚਾਈ, ਮਹਿੰਗੀ ਆ ਚਾਹੇ ਸਸਤੀ, ਮੈਡੀਸਿਨ ਉਹ ਫ੍ਰੀ ਆ। ਮੁਹੱਲਾ ਕਲੀਨਿਕਸ ਬਣਾ ਦਿੱਤੇ ਆ। ਪਹਿਲਾਂ ਉੱਥੇ ਪਹਿਲੀ ਗੌਰਮੈਂਟ ਬਣਦੀ ਸੀਗੀ, 5 ਕਰੋੜ ਅਪਰੋਕਸੀਮੇਟਲੀ ਖਰਚ ਆਉਂਦਾ ਸੀਗਾ। ਇਹਨਾਂ ਨੇ ਉਹ ਮਤਲਬ ਮੋਬਾਈਲ ਕਲੀਨਿਕ ਬਣਾ ਦਿੱਤੇ, 20 ਲੱਖ ਰੁਪਏ ਖਰਚਾ ਆ ਰਿਹਾ ਜੀ ਉੱਥੇ ਆਪਣਾ ਸਾਰਾ। ਜੀ ਜੀ। ਮਾਡਲ ਸਕੂਲ ਬਣਾ ਦਿੱਤੇ ਤੁਸੀਂ ਦਿੱਲੀ, ਸੋਰੀ ਗੌਰਮੈਂਟ ਸਕੂਲ, ਉਹਨਾਂ ਨੇ ਇੱਕ ਸਟੈਂਡਰਡ ਕਾਫੀ ਉੱਪਰ ਹੋ ਗਿਆ ਉੱਠ ਕੇ ਦਿੱਲੀ ਦੇ ਗੌਰਮੈਂਟ ਸਕੂਲ ਦਾ। ਕਰਪਸ਼ਨ ਫ੍ਰੀ ਗੌਰਮੈਂਟ ਦੇ ਰਹੇ ਨੇ ਜੀ ਆਪਣਾ ਉੱਥੇ ਆਪਣੇ ਹੀ। ਮਤਲਬ ਮੈਨੂੰ ਨੀ ਲੱਗਦਾ ਕੋਈ ਵੀ ਹਿੰਦੁਸਤਾਨ ਦੀ ਹਿਸਟਰੀ 'ਚ ਕੋਈ ਸੀਐਮ ਹੋਏਗਾ ਮਤਲਬ ਖੁਦ ਹੀ CBI ਨੂੰ ਆਪਣੇ ਮਿਨਿਸਟਰ ਦਾ ਕੇਸ ਰੈਫਰ ਕਰਦਾ ਹੈ, ਕਿ ਆਪੋਜੀਸ਼ਨ ਪਾਰਟੀ ਨੂੰ ਇਹਦਾ ਪਤਾ ਹੀ ਨਾ ਹੋਏ ਕਿ ਕੋਈ ਹੈ ਉੱਥੇ ਚੱਲ ਰਿਹਾ ਆਪਣਾ। ਸਟੂਡੈਂਟਸ ਨੂੰ ਐਜੂਕੇਸ਼ਨ ਲੋਨ ਦੇ ਰਹੇ ਨੇ ਕਿ ਤੁਸੀਂ ਪੜ੍ਹ ਲਓ, ਜੋ ਤੁਸੀਂ ਮਤਲਬ ਜੋਬ ਲੱਗ ਜਾਏਗੀ ਤੁਸੀਂ ਫਿਰ ਭਾਈ ਇੰਸਟਾਲਮੈਂਟ ਦੇ ਦੇਣਾ। ਜਿੱਦਾਂ ਮਤਲਬ ਆਪਾਂ ਕੈਨੇਡਾ ਵਗੈਰਾ ਅਮੈਰੀਕਾ 'ਚ ਮਿਲਦਾ ਸਾਨੂੰ ਲੋਨ ਮਿਲਦਾ, ਉਹ ਸੇਮ ਉਹਨਾਂ ਨੇ ਉੱਥੇ ਫੈਸਿਲਿਟੀ ਦੇ ਦਿੱਤੀ ਹੈ। VIP ਕਲਚਰ ਬੰਦ ਕਰ ਦਿੱਤਾ ਉਹਨਾਂ ਨੇ ਉੱਥੇ, ਰੈਡ ਲਾਈਟ ਆਪਣਾ ਸਕਿਉਰਿਟੀ ਨਹੀਂ ਲੈ ਰਹੇ ਜੀ, ਆਪਣਾ ਰੈਡ ਲਾਈਟ ਨਹੀਂ ਯੂਜ਼ ਕਰ ਰਹੇ। ਫਿਰ ਆਪਣਾ ਔਰ ਆਊਟਰ ਏਰੀਆ ਜਿੱਦਾਂ ਬਵਾਨਾ ਹੋ ਗਿਆ, ਦਵਾਰਕਾ ਹੋ ਗਿਆ ਜਾਂ ਹੋਰ ਕੁਝ ਇਸ ਤਰ੍ਹਾਂ ਦੇ ਏਰੀਆ ਨੇ, ਉੱਥੇ ਕਦੀ ਪਾਣੀ ਨਹੀਂ ਸੀ ਪਹੁੰਚਿਆ ਜੀ, ਉੱਥੇ ਇਹਨਾਂ ਨੇ ਪਾਣੀ ਪਹੁੰਚਾ ਤਾ ਉੱਥੇ ਆਪਣਾ, ਤੇ ਲੋਕੀ ਬਹੁਤ ਖੁਸ਼ ਨੇ। ਪਰ ਲੋੜ ਹੈ ਸਾਨੂੰ ਅੱਜ ਕਿ ਉਹਨਾਂ ਦੱਸਤਾ ਵੀ ਇਫ ਦੇਰ ਇਜ਼ ਅ ਵਿਲ ਦੇਰ ਇਜ਼ ਅ ਵੇ, ਸਾਡੀ ਨੀਅਤ ਸਾਫ਼ ਹੋਣੀ ਚਾਹੀਦੀ ਆ, ਰਸਤੇ ਆਪਣੇ ਆਪ ਨਿਕਲ ਜਾਂਦੇ ਨੇ। ਔਰ ਉਹਨਾਂ ਨੇ ਸਭ ਕੁਛ ਕੀਤਾ ਡਿਸਪਾਈਟ ਦਾ ਫੈਕਟ ਕਿ ਸੈਂਟਰ ਗੌਰਮੈਂਟ ਇਜ਼ ਹੈਲ ਬੈਂਟ ਅਗੇਂਸਟ ਦੈਮ। ਉਹ ਤੇ ਮਤਲਬ ਉਹਨਾਂ 'ਚ ਕੁਛ ਉਹਨਾਂ ਨੂੰ ਕੰਮ ਕਰਨ ਨਹੀਂ ਦੇਣਾ ਚਾਹੁੰਦੇ, ਲੇਕਿਨ ਫਿਰ ਵੀ ਉਹ ਕਿਉਂਕਿ ਇਮਾਨਦਾਰ ਸ਼ਖਸ ਨੇ ਔਰ ਉਹ ਕਰਨਾ ਚਾਹੁੰਦੇ ਨੇ, ਸਭ ਤੋਂ ਵੱਡੀ ਗੱਲ ਕਰਨਾ ਚਾਹੁੰਦੇ ਨੇ ਤੇ ਉਹ ਕਰ ਰਹੇ ਨੇ। ਤੇ ਮੇਰੇ ਹਿਸਾਬ ਨਾਲ ਤੇ ਵੈਰੀ ਗੁੱਡ, ਦੇ ਆਰ ਡੂਇੰਗ ਵੈਰੀ ਗੁੱਡ। ਔਰ ਮੈਂ ਤਾਂ ਬਸ ਇਹੀ ਉਮੀਦ ਕਰਦਾ ਕਿ ਆਪੋਜੀਸ਼ਨ ਜ਼ਰੂਰ ਕਰੋ, ਮਤਲਬ ਆਪੋਜੀਸ਼ਨ ਪਾਰਟੀ ਨੂੰ, ਲੇਕਿਨ ਉਹ ਕੰਸਟਰਕਟਿਵ ਆਪੋਜੀਸ਼ਨ ਹੋਣੀ ਚਾਹੀਦੀ, ਡਿਸਟਰਕਟਿਵ ਆਪੋਜੀਸ਼ਨ ਨਹੀਂ ਹੋਣੀ ਚਾਹੀਦੀ। ਬਿਲਕੁਲ ਠੀਕ ਹੈ, ਜੇ ਆਪੋਜੀਸ਼ਨ ਵਿਰੋਧ ਵੀ ਕਰਨਾ ਵਾ ਤਾਂ ਕੰਸਟਰਕਟਿਵ ਤਰੀਕੇ ਨਾਲ ਹੋਣਾ ਚਾਹੀਦਾ, ਸੋ ਦੈਟ ਹੋਰ ਕਾਰਗੁਜ਼ਾਰੀ 'ਚ ਬਿਹਤਰੀ ਲਿਆਂਦੀ ਜਾ ਸਕੇ। ਸਿਰਫ ਕ੍ਰਿਟੀਸਿਜ਼ਮ ਫੋਰ ਦੀ ਸੇਕ ਆਫ ਕ੍ਰਿਟੀਸਿਜ਼ਮ ਜਿਹੜੀ ਆ ਉਹ ਬਿਲਕੁਲ ਕਦੀ ਵੀ
ਨਹੀਂ ਹੋਣੀ ਚਾਹੀਦੀ। ਔਰ ਜਿੱਥੇ ਵੈਨ ਦੇਰ ਇਜ਼ ਅ ਵਿਲ ਦੇਰ ਇਜ਼ ਅ ਵੇ, ਜੇ ਤੁਸੀਂ ਕਰਨਾ ਚਾਹੋ ਕੁਝ ਤਾਂ ਕਰ ਸਕਦੇ ਜੇ। ਇਹ ਸਰਕਾਰ ਨੇ ਕਰ ਦਿਖਾਇਆ ਹੁਣ ਤੱਕ ਦੇ ਕਰੀਬ ਕਰੀਬ, ਅਸੀਂ 5 ਕਾਲਸ ਲਈਆਂ ਵਾਂ ਔਰ 5 ਕਾਲਸ ਦੇ ਵਿੱਚ ਇਹੋ ਹੀ ਚੀਜ਼ ਨਿਕਲ ਕੇ ਆ ਰਹੀ ਹੈ ਵੀ ਇਹ ਸਰਕਾਰ ਦੀ ਨੀਅਤ ਜਿਹੜੀ ਆ, ਨੀਤੀ ਵੀ ਹੈ ਔਰ ਨੀਅਤ ਵੀ ਹੈ, ਔਰ ਇਸ ਕਰਕੇ ਉਹ ਚੰਗਾ ਕੰਮ ਕਰਨ ਵਾਸਤੇ ਵਚਨਬੱਧ ਆ। ਇਹ ਵਚਨਬੱਧਤਾ ਜਿਹੜੀ ਆ ਉਹਨਾਂ ਦੀ ਪਹਿਲੇ ਸਾਲ ਦੀ ਕਾਰਗੁਜ਼ਾਰੀ ਦੇ ਵਿੱਚ ਬਿਲਕੁਲ ਸਾਫ਼ ਝਲਕਦੀ ਆ। ਇਹ ਸਾਰੇ ਕਾਲਰਸ ਦਾ ਖਿਆਲ ਆ। ਦੇਖਦੇ ਹਾਂ ਸਾਡੇ ਹੋਰ ਜਿਹੜੇ ਕਾਲਰ ਸਾਡੇ ਨਾਲ ਜੁੜੇ ਆ ਉਹਨਾਂ ਦਾ ਆਮ ਆਦਮੀ ਪਾਰਟੀ ਦਿੱਲੀ 'ਚ ਆਮ ਆਦਮੀ ਪਾਰਟੀ ਸਰਕਾਰ ਬਾਰੇ ਕੀ ਨਜ਼ਰੀਆ ਵਾ। ਹੈਲੋ ਹੈਲੋ, ਹਾਂਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ। ਮੈਂ ਜੀ ਸੁਰਿੰਦਰ ਸਿੰਘ ਗਿੱਲ, ਕੈਲੀਫੋਰਨੀਆ ਫਰਿਜ਼ਨਾ ਤੋਂ ਬੋਲਦਾ ਜੀ। ਹਾਂਜੀ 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 ਗਿੱਲ ਸਾਹਿਬ, ਸਵਾਗਤ ਹੈ ਜੀ। ਹਾਂਜੀ ਦੇਖੋ, ਮੈਂ ਬਿਲਕੁਲ ਕੀ ਗੱਲ ਜਿੰਨੀ ਮੈਂ ਕਰੂੰਗਾ ਜਿੰਨਾ ਵਧੀਆ ਵੀ ਜੋ ਇਹਨਾਂ ਦਾ ਹੁਣ ਚੱਲ ਰਿਹਾ ਕੇਜਰੀਵਾਲ ਦਾ ਦਿੱਲੀ 'ਚ ਜੀ, ਸੈਂਟਰ ਗਵਰਨਮੈਂਟ ਇਹਨਾਂ 'ਤੇ ਪੂਰਾ ਇਹਨਾਂ ਨੂੰ ਤੰਗ ਕਰ ਰਹੀ ਹੈ ਉੱਥੇ ਜੀ, ਹਰ ਇੱਕ ਇਹਨਾਂ ਦੇ ਕੰਮ 'ਚ ਅੜਿੱਕਾ ਉਡਾ ਰਹੀ ਹੈ ਜੀ। ਤਾਂ ਵੀ ਇਹਨਾਂ ਨੇ ਇੱਕ ਸਾਲ ਦੇ ਵਿੱਚ ਇਹਨਾਂ ਦੀ ਪ੍ਰੋਗਰੈਸ ਕੀ, ਇਹਨਾਂ ਨੇ 70 ਵਾਅਦੇ ਕਰੇ ਸੀ ਜੀ ਪਬਲਿਕ ਨਾਲ, ਜਿਹਦੇ ਵਿੱਚ ਉਹਨਾਂ ਨੇ ਇੱਕ ਸਾਲ 'ਚ 20 ਵਾਅਦੇ ਪੂਰੇ ਕਰਤੇ ਜੀ। ਦੇਖੋ ਇਹਨਾਂ ਨੇ ਤਾਂ ਪੈਸੇ ਬਚਾ ਕੇ ਮੈਡੀਕਲ ਫ੍ਰੀ ਕਰਤਾ ਜੀ, ਤੇ 500 ਡਿਸਪੈਂਸਰੀਆਂ ਇਹਨਾਂ ਨੇ ਕਿਹਾ ਸੀ ਵੀ ਬਣਾਵਾਂਗੇ, ਪਰ ਇਹਨਾਂ ਨੂੰ ਪੈਸੇ ਉਹ ਬਣਾਉਣ 'ਚ ਬਚਣ ਕਰਕੇ ਇਹਨਾਂ ਨੇ 1000 ਬਣਾਈ। ਕੋਈ ਸਰਕਾਰ ਅੱਜ ਤੱਕ ਨਹੀਂ ਹੋ ਸਕੀ ਜਿਹਨੇ ਵਾਅਦਾ 500 ਦਾ ਕਰਕੇ 500 ਬਣਾਈਆਂ ਹੋਣ, 500 ਦਾ ਵਾਅਦਾ ਕਰਕੇ 100 ਭਾਵੇਂ ਬਣਾਏ ਹੋਣ ਜੀ, ਇਹਨਾਂ ਨੇ 500 ਦਾ ਵਾਅਦਾ ਕਰਕੇ 1000 ਬਣਾਈਆਂ ਜੀ ਜੀ। ਜਿਹੜੀ ਇਹਨਾਂ ਕੋਲ ਜਿੰਨਾ ਪੈਸਾ ਇਹਨਾਂ ਨੇ, ਜਿਹੜਾ ਲੁੱਟ ਘਸੁੱਟ ਹੋ ਰਿਹਾ ਸੀ, ਜਿਹੜਾ ਰਿਸ਼ਵਤਖੋਰੀ 'ਚ ਜਾ ਰਿਹਾ ਸੀ, ਖਾਧਾ ਜਾ ਰਿਹਾ ਸੀ, ਉਹ ਪੈਸੇ ਨੂੰ ਬਚਾ ਕੇ ਲੋਕਾਂ ਨੂੰ ਸਹੂਲਤ ਦਿੱਤੀ ਮੈਡੀਕਲ ਦੀ, ਰਾਈਟ ਰਾਈਟ ਰਾਈਟ। ਦੂਸਰੇ ਪਾਸੇ ਜਿਹੜੀ ਪੰਜਾਬ ਸਰਕਾਰ ਇਹਨਾਂ ਨੂੰ ਨਿੰਦਦੀ ਹੈ, ਉਹਨਾਂ ਨੇ ਬਚਾਉਣ ਦੀ ਬਜਾਏ ਉਹਨਾਂ ਨੇ ਲੋਕਾਂ 'ਤੇ ਨਜਾਇਜ਼ ਬੋਝ ਪਾਇਆ, ਜਿਵੇਂ ਕਿ ਅੱਜ ਦੀ ਤਾਜ਼ਾ ਮਿਸਾਲ ਜੀ, ਅੱਜ ਇਹਨਾਂ ਨੇ ਅਨਾਊਂਸ ਕਰਿਆ ਕੱਲ ਵੀ ਅਸੀਂ ਕੱਲ ਤੋਂ ਬੁਢਾਪਾ ਪੈਨਸ਼ਨ 500 ਕਰਕੇ ਲੋਕਾਂ ਨੂੰ ਸਵੇਰੇ ਚੈੱਕ ਵੰਡਣੇ ਜੀ। ਇੱਕ ਪਾਸੇ ਤਾਂ ਮੁੱਖ ਮੰਤਰੀ ਸਾਹਿਬ ਉੱਥੇ ਬਣਦੇ ਆ ਮੋਹਾਲੀ 'ਚ ਜੀ, ਡਿਪਟੀ CM ਬਣਦਾ ਜਲੰਧਰ, ਤੇ ਸਾਰੇ ਜ਼ਿਲ੍ਹਿਆਂ 'ਚ MLA ਮੰਤਰੀ ਇਹਨਾਂ ਦੇ ਵੰਡਣ ਲੱਗੇ ਹੋਏ। ਉਹਨਾਂ ਦੇ ਵੰਡਣ 'ਤੇ ਕਿੰਨਾ ਕਿੰਨਾ ਖਰਚਾ ਆਊ, ਉੱਥੇ ਪੰਡਾਲ ਲਾਉਣ 'ਤੇ, ਉੱਥੇ ਜਿਹੜਾ ਉਹਨਾਂ ਦਾ ਇੰਤਜ਼ਾਮ ਕਰਨ ਲਈ ਕਿੰਨਾ ਖਰਚਾ ਆਊ, ਉਹ ਪਬਲਿਕ ਦਾ ਪੈਸਾ ਉਹ ਕਿੱਥੇ ਐਡਜਸਟ ਕਰਨਗੇ। ਬਿਲਕੁਲ ਗਿੱਲ ਸਾਹਿਬ, ਸਿਰਫ ਉਹ ਹੀ ਨਹੀਂ, ਇਹ ਵੀ ਇਹਨਾਂ ਨੇ ਫੈਸਲਾ ਕੀਤਾ ਵਾ ਵੀ ਨਵੀਆਂ ਗੱਡੀਆਂ ਖਰੀਦਣੀਆਂ ਵਾ ਮੰਤਰੀਆਂ ਵਾਸਤੇ ਔਰ ਹੋਰ ਲੋਕਾਂ ਵਾਸਤੇ, ਸਿਕਿਉਰਿਟੀ ਰੀਜ਼ਨਸ ਕਰਕੇ ਉਹਨਾਂ ਕਿਹਾ ਵੀ ਪੁਰਾਣੀਆਂ ਗੱਡੀਆਂ ਖਰਾਬ ਹੋ ਗਈਆਂ ਵਾ ਔਰ ਉਹਦੇ 'ਤੇ 30 ਕਰੋੜ ਰੁਪਈਆ, ਇੱਕ ਸਰਕਾਰ ਵਾਸਤੇ ਵੈਸੇ ਬਹੁਤ ਵੱਡਾ ਅਮਾਊਂਟ ਨਹੀਂ ਗਾ, ਪਰ 30 ਕਰੋੜ ਰੁਪਈਆ ਜਿਹੜਾ ਵਾ ਉਹ ਕਿਸੇ ਹੋਰ ਬਿਹਤਰ ਕੰਮ ਵਾਸਤੇ ਇਸਤੇਮਾਲ ਹੋ ਸਕਦਾ ਵਾ। ਗੱਡੀਆਂ ਚੰਗੀਆਂ ਹੋਣੀਆਂ ਚਾਹੀਦੀਆਂ, ਕੰਫਰਟੇਬਲ ਹੋਣੀਆਂ ਚਾਹੀਦੀਆਂ ਜਿਸ ਕੰਮਕਾਜ ਹੋ ਸਕੇ, ਪਰ ਲਗਜ਼ਰੀ ਵਹੀਕਲਸ ਦੀ ਮੇਰੇ ਖਿਆਲ ਲੋੜ ਬਿਲਕੁਲ ਨਹੀਂ ਹੈ। ਇੱਕ ਚੰਗੀ ਸਧਾਰਨ ਗੱਡੀ ਜਿਹੜੀ ਕੰਫਰਟੇਬਲ ਹੋਵੇ ਉਹ ਗੱਡੀ ਦੇ ਵਿੱਚ ਮੇਰੇ ਖਿਆਲ ਟਰੈਵਲ ਕਰਨਾ ਚਾਹੀਦਾ। ਜੇ ਆਮ ਆਦਮੀ ਟਰੈਵਲ ਕਰ ਸਕਦਾ ਉਹਨਾਂ ਗੱਡੀਆਂ ਦੇ ਵਿੱਚ, ਤਾਂ ਮੰਤਰੀ ਕਿਉਂ ਨਹੀਂ ਟਰੈਵਲ ਕਰ ਸਕਦੇ। ਬਹੁਤ ਬਹੁਤ ਧੰਨਵਾਦ ਗਿੱਲ ਸਾਹਿਬ, ਮੇਰੇ ਖਿਆਲ ਤੁਸੀਂ ਇਹ ਗੱਲ ਨੂੰ ਬਿਲਕੁਲ ਸਪਸ਼ਟ ਤਰੀਕੇ ਨਾਲ ਜ਼ਾਹਿਰ ਕੀਤਾ ਵਾ। ਇੱਕ ਹੋਰ ਕਾਲ ਲੈ ਕੇ ਫਿਰ ਅਸੀਂ ਛੋਟੀ ਜਿਹੀ ਬ੍ਰੇਕ ਲਵਾਂਗੇ। ਹੈਲੋ ਹੈਲੋ, ਹਾਂਜੀ ਭਾਈ ਸਾਹਿਬ ਕਾਲ ਜੀ, ਮੈਂ ਹਰਮਿੰਦਰ ਸਿੰਘ ਟਵਾਣਾ ਬੋਲਦਾ ਜੀ। ਹਾਂਜੀ ਹਾਂਜੀ ਟਵਾਣਾ ਜੀ, ਸਵਾਗਤ ਹੈ, ਦੱਸੋ ਕੀ ਵਿਚਾਰ ਨੇ। ਹਾਂਜੀ ਦੇਖੋ ਜੀ, ਸੰਧੂ ਸਾਹਿਬ ਜੋ ਕੇਜਰੀਵਾਲ ਸਾਹਿਬ ਕਰ ਰਹੇ ਆ ਨਾ ਜੀ, ਇਹ ਤਾਂ ਕਹਿੰਦੇ ਹੁੰਦੇ ਨੇ ਅੱਜ ਤੱਕ ਮਿਸਾਲ ਪੈਦਾ ਕਰਤੀ ਬੰਦੇ ਨੇ ਜੀ। ਦੇਖੋ ਇਹਨੂੰ
ਸਾਰੀ ਸੈਂਟਰ ਗੌਰਮੈਂਟ ਨਹੀਂ ਕੰਮ ਕਰਨ ਦੇ ਰਹੀ, ਮੀਡੀਆ ਸਾਰੇ ਹੀ ਇਹਦੇ ਖਿਲਾਫ ਹੈ। ਤੁਹਾਨੂੰ ਨਹੀਂ ਮੈਂ ਵਿੱਚ ਗਿਣਦਾ ਜੀ, ਤੁਸੀਂ ਤਾਂ ਚਲੋ ਦੋਵੇਂ ਪਾਸੇ ਦੀ ਗੱਲ ਕਰਦੇ ਹੋ, ਪਰ ਇੰਨਾ ਕੁ ਨਿੰਦਦਾ ਇਹਨੂੰ ਮੀਡੀਆ ਜਿਹੜਾ ਨੈਸ਼ਨਲ ਇੰਡੀਆ ਦਾ ਅੱਜ ਤੱਕ ਐਰਾ ਵਗੈਰਾ ਸਮੇਂ ਉਹਦਾ ਜਦੋਂ ਵੀ ਲਾਓ ਇਹਦੀ ਵਿਚਾਰੇ ਦੀ ਵਿਰੋਧ ਤਾਂ ਹੀ ਕਰਦੇ ਨੇ, ਜਿੰਨਾ ਮਰਜ਼ੀ ਚੰਗਾ ਕੰਮ ਕਰੀ ਜਾਵੇ ਜੀ। ਪਰ ਜੇ ਦੇਖਿਆ ਜਾਵੇ ਇਹਦੇ ਬਰਾਬਰ ਸੈਂਟਰ ਗੌਰਮੈਂਟ ਦਾ ਵੀ ਲੇਖਾ ਜੋਖਾ ਕਰਨਾ ਚਾਹੀਦਾ। ਉਹ ਕਹਿੰਦੇ 6 ਮਹੀਨੇ 'ਚ ਸਾਰੇ ਪੈਸੇ 15-15 ਲੱਖ ਇਕੱਲੇ ਇਕੱਲੇ ਦੇ ਅਕਾਊਂਟ 'ਚ ਆਜੂ ਜੀ, ਅਤੇ ਡਾਲਰ ਦੀ ਕੀਮਤ ਹੈ ਉਹ ਮਨਮੋਹਨ ਸਿੰਘ ਦੇ ਟਾਈਮ ਵੱਧਦੀ ਜਾ ਰਹੀ ਹੈ ਜੀ, ਅਤੇ ਹੁਣ ਕਿੱਥੇ ਹੈ? ਮੋਦੀ ਸਾਹਿਬ ਨੂੰ ਪੁੱਛੇ ਵੀ ਡਾਲਰ ਤਾਂ ਫੇਰ ਉੱਠੀ ਜਾ ਰਿਹਾ ਜੀ, ਤੂੰ ਕਿਹੜਾ ਬੰਨ ਲਾ ਲਿਆ ਜੀ ਉਹਨੂੰ ਜੀ? ਬਿਲਕੁਲ, ਟਿਵਾਣਾ ਸਾਹਿਬ ਨੇ ਬਹੁਤ ਵਧੀਆ ਇੰਪੋਰਟੈਂਟ ਪੁਆਇੰਟ ਜਿਹੜਾ ਵਾ ਰੇਜ਼ ਕੀਤਾ ਵਾ ਕਿ ਜਿਵੇਂ ਦਿੱਲੀ ਸਰਕਾਰ ਨੇ ਆਪਣਾ ਲੇਖਾ ਜੋਖਾ ਦਿੱਤਾ ਵਾ, ਕੇਂਦਰ ਸਰਕਾਰ ਨੂੰ ਵੀ ਚਾਹੀਦਾ ਵਾ ਵੀ ਉਹ ਵੀ ਆਪਣਾ ਲੇਖਾ ਜੋਖਾ ਦੇਣ ਕਿ ਉਹਨਾਂ ਨੇ ਡੋਮੈਸਟਿਕ ਪੋਲਿਸੀ 'ਚ, ਫੋਰਨ ਪੋਲਿਸੀ ਦੇ ਵਿੱਚ ਜੋ ਕੁਛ ਹੁਣ ਤੱਕ ਕੀਤਾ ਵਾ ਉਹਦੇ 'ਚ ਜੋ ਕੁਛ ਵਾਅਦੇ ਕੀਤੇ ਸੀ ਕੀ ਕੁਝ ਅਚੀਵ ਕੀਤਾ। ਜੇ ਇੰਨੇ ਫੋਰਨ ਟੂਰਸ ਉਹਨਾਂ ਨੇ ਕੀਤੇ ਆ, ਬਾਹਰਲੇ ਮੁਲਕਾਂ 'ਚ ਗਏ ਆ, ਉਹਦੇ 'ਤੇ ਪੈਸਾ ਓਬਵੀਅਸਲੀ ਬਹੁਤ ਜ਼ਿਆਦਾ ਪੈਸਾ ਲੱਗਾ ਵਾ, ਉਹਦੀ ਸਾਰੀ ਅਚੀਵਮੈਂਟ ਕੀ ਹੋਈ, ਪ੍ਰਾਪਤੀ ਕੀ ਹੁਣ ਤੱਕ ਹੋਈ, ਇਹਦਾ ਵੀ ਲੇਖਾ ਜੋਖਾ ਵਾ ਸਰਕਾਰ ਨੂੰ ਵੀ ਦੇਣਾ ਚਾਹੀਦਾ। ਮੇਰੇ ਖਿਆਲ ਟ੍ਰਾਂਸਪੇਰੈਂਸੀ, ਪਾਰਦਰਸ਼ਤਾ ਜਿਹੜੀ ਆ ਸਰਕਾਰੀ ਕਾਰਗੁਜ਼ਾਰੀ ਦੇ ਵਿੱਚ, ਰਾਜ ਪ੍ਰਬੰਧ ਦੇ ਵਿੱਚ ਜ਼ਰੂਰੀ ਆ, ਕਿਉਂਕਿ ਲੋਕ ਸਰਕਾਰਾਂ ਨੂੰ ਜਦੋਂ ਸੱਤਾ 'ਚ ਲੈ ਕੇ ਆਉਂਦੇ ਆ ਉਹਨਾਂ ਨੂੰ ਕੁਝ ਉਹਨਾਂ ਨੂੰ ਆਸਾਵਾਂ ਹੁੰਦੀਆਂ, ਆਸ਼ਾ ਹੁੰਦੀ ਆ ਵੀ ਸਾਨੂੰ ਇਹ ਕੁਝ ਸਾਡੇ ਨਾਲ ਹੋਊਗਾ, ਉਹਨਾਂ ਨੂੰ ਐਕਸਪੈਕਟੇਸ਼ਨਸ ਹੁੰਦੀਆਂ। ਸੋ ਇਹ ਲੇਖਾ ਜੋਖਾ ਜਿਹੜਾ ਵਾ ਮੇਰੇ ਖਿਆਲ ਹਰ ਸਾਲ ਹਰ ਸਰਕਾਰ ਨੂੰ ਜ਼ਰੂਰੀ ਦੇਣਾ ਚਾਹੀਦਾ ਵਾ, ਔਰ ਫਿਰ ਲੋਕ ਆਪਣੇ ਆਪ ਹੀ ਅੰਦਾਜ਼ਾ ਲਾ ਲੈਂਦੇ ਆ ਵੀ ਇਹ ਸਰਕਾਰ ਵਾਕਈ ਵਚਨਬੱਧ ਆ ਜਾਂ ਸਰਕਾਰ ਜਿਹੜੀ ਆ ਝੂਠੇ ਵਾਅਦੇ ਕਰਦੀ ਆ। ਹੁਣ ਸਮਾਂ ਹੋ ਗਿਆ ਇੱਕ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਅਸੀਂ ਦਿੱਲੀ ਦੀ ਆਮ ਆਦਮੀ ਪਾਰਟੀ ਸਰਕਾਰ ਦੀ ਕਾਰਗੁਜ਼ਾਰੀ ਬਾਰੇ ਜਿਹੜੀ ਵਿਚਾਰ ਚਰਚਾ ਵਾ, ਗੱਲਬਾਤ ਆ, ਉਹ ਇਸੇ ਤਰ੍ਹਾਂ ਹੀ ਜਾਰੀ ਰੱਖਾਂਗੇ ਛੋਟੀ ਜੀ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਤੁਹਾਡਾ ਹੈਲੋ ਗਲੋਬਲ ਪੰਜਾਬ ਸ਼ੋਅ ਦੇ ਵਿੱਚ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਦਿੱਲੀ 'ਚ ਆਮ ਆਦਮੀ ਪਾਰਟੀ ਸਰਕਾਰ ਦੀ, 1 ਸਾਲ ਉਹਨਾਂ ਨੇ ਪੂਰਾ ਕਰ ਲਿਆ ਵਾ, ਉਹਨਾਂ ਦੀ ਕਾਰਗੁਜ਼ਾਰੀ ਕਿਹੋ ਜਿਹੀ ਰਹੀ? ਬਾਕੀ ਸਰਕਾਰਾਂ ਦੇ ਮੁਕਾਬਲੇ ਆਪ ਨੇ ਦਿੱਲੀ 'ਚ ਕਈ ਪੱਖੋਂ ਚੰਗੇ ਕਦਮ ਚੁੱਕੇ ਨੇ। ਆਮ ਤੌਰ 'ਤੇ ਮੁੱਖ ਮੰਤਰੀ ਚੰਗੇ ਅਤੇ ਅਹਿਮ ਅਹੁਦੇ ਯਾਨੀ ਪੋਰਟਫੋਲੀਓ ਆਪਣੇ ਕੋਲ ਰੱਖਦੇ ਆ। ਅਰਵਿੰਦ ਕੇਜਰੀਵਾਲ ਨੇ ਬਤੌਰ ਮੁੱਖ ਮੰਤਰੀ ਆਪਣੇ ਕੋਲ ਕੋਈ ਪੋਰਟਫੋਲੀਓ ਨਹੀਂ ਰੱਖਿਆ ਅਤੇ ਉਹ ਹਰ ਹਫ਼ਤੇ ਸਾਰੇ ਮਹਿਕਮਿਆਂ ਦਾ, ਸਾਰੇ ਡਿਪਾਰਟਮੈਂਟਸ ਦਾ ਜਾਇਜ਼ਾ ਕਰਦੇ ਨੇ ਅਤੇ ਲੇਖਾ ਜੋਖਾ ਲੈਂਦੇ ਨੇ। ਇੱਧਰ ਪੰਜਾਬ ਵਿੱਚ ਮੁੱਖ ਮੰਤਰੀ ਅਤੇ ਉਪ ਮੁੱਖ ਮੰਤਰੀ ਕੋਲ ਕੁੱਲ ਮਿਲਾ ਕੇ 10-12 ਪੋਰਟਫੋਲੀਓ ਨੇ, ਜੇ ਟੋਟਲ ਪੋਰਟਫੋਲੀਓ ਪੰਜਾਬ ਆ ਉਹ 'ਚੋਂ ਕਰੀਬ 10-12-15 ਹੀ ਸ਼ਾਇਦ ਹੋਣ ਪੋਰਟਫੋਲੀਓ, ਇਹਨਾਂ ਸਿਰਫ ਦੋਵਾਂ ਦੇ ਕੋਲ ਹੀ ਨੇ। ਹੋਰ ਵੀ ਕਈ ਉਹਨਾਂ ਨੇ ਪਹਿਲਕਦਮੀ ਕੀਤੀ ਆ ਕਈ ਕੰਮਾਂ ਦੇ ਵਿੱਚ, ਦੇਖਦੇ ਹਾਂ ਸਾਡੇ ਜਿਹੜੇ ਦਰਸ਼ਕ ਆ ਉਹਨਾਂ ਦਾ ਇਸ ਸਰਕਾਰ ਬਾਰੇ ਕੀ ਵਿਚਾਰ ਹੈ। ਹੈਲੋ, ਹੈਲੋ, ਹਾਂਜੀ ਭਾਈ ਸਾਹਿਬ। ਹਾਂਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਮੈਂ ਰਮੇਸ਼ ਸ਼ਰਮਾ ਬੋਲ ਰਿਹਾ ਜੀ ਕੋਲੋਰਾਡੋ ਤੋਂ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਰਮੇਸ਼ ਜੀ, ਸਵਾਗਤ ਹੈ, ਬੜੇ ਦਿਨਾਂ ਬਾਅਦ ਕਾਲ ਕੀਤੀ ਤੁਸੀਂ। ਹਾਂਜੀ, ਤੁਸੀਂ ਬਿਜ਼ੀ ਰਹਿੰਦੇ ਹੋ ਕਾਫੀ। ਹਾਂਜੀ, ਤੇ ਮੇਨ ਗੱਲ ਇਹ ਹੈ ਜੀ ਕਿ ਇਸ ਚੀਜ਼ ਨੂੰ 68 ਸਾਲ ਸਾਡੀਆਂ ਗਵਰਨਮੈਂਟਾਂ ਨੇ ਬਰਬਾਦ ਕਰਨ 'ਚ ਲਗਾਇਆ, ਖਰਾਬ ਕਰਨ 'ਚ ਲਗਾਇਆ ਮਸ਼ੀਨਰੀ ਸਾਰੀ ਗਵਰਨਮੈਂਟ ਦੀ, ਉਹਨੂੰ ਠੀਕ ਹੋਣ ਨੂੰ ਥੋੜਾ ਟਾਈਮ ਤਾਂ ਲੱਗੂਗਾ। ਓਕੇ, ਲੇਕਿਨ ਟਾਈਮ ਬੇਸ਼ੱਕ ਲੱਗੇ, ਲੇਕਿਨ ਇੱਦਾਂ ਲੱਗੇ ਕਿ ਯਾਰ ਇਹ ਕੰਮ ਠੀਕ ਹੋ ਰਿਹਾ, ਮਤਲਬ ਕੋਸ਼ਿਸ਼ ਨਜ਼ਰ ਆਵੇ, ਕੋਸ਼ਿਸ਼ ਨਜ਼ਰ ਆਵੇ। ਮੈਂ ਛੋਟੀ ਜਿਹੀ ਮਿਸਾਲ ਦਊਂਗਾ ਤੇ ਦਿੱਲੀ ਜਾ ਕੇ ਮੈਂ ਟੈਕਸੀ ਹਾਇਰ ਕਰਦਾ ਹੁੰਦਾ ਰੋਜ਼ ਉੱਥੇ ਘੁੰਮਣ ਘੁੰਮਣ ਲਈ ਲੋਕਲ ਜੀ, ਤੇ ਮੈਨੂੰ ਇੱਕ ਬੜੀ ਪੋਜ਼ਿਟਿਵ ਚੀਜ਼ ਮੈਂ ਪੁੱਛੀ ਉਹਨਾਂ ਤੋਂ ਕਿ ਬਈ ਕੀ ਤੁਹਾਡਾ ਕੀ ਵਿਚਾਰ ਹੈ ਇਹਦੇ ਬਾਰੇ 'ਚ ਕੀ ਗਵਰਨਮੈਂਟ ਕਿੱਦਾਂ ਕਰ ਰਹੀ ਹੈ? ਉਹ ਕਹਿੰਦੇ ਜੀ ਸਾਨੂੰ ਤੇ ਇੱਕ ਸਾਰਿਆਂ ਤੋਂ ਵੱਡਾ ਇਹ ਫਾਇਦਾ ਹੋਇਆ ਵੀ ਪੁਲਿਸ ਨੇ ਸਾਨੂੰ ਤੰਗ ਕਰਨਾ ਬੰਦ ਕਰ ਦਿੱਤਾ। ਓਕੇ, ਸੋ ਇਹ ਬਹੁਤ ਵੱਡੀ ਅਚੀਵਮੈਂਟ ਹੈ ਕਿਉਂਕਿ ਪੁਲਿਸ ਉੱਥੇ, ਹੁਣ ਮੈਂ ਕੀ ਇਹਦੇ ਲਈ ਸ਼ਬਦ ਇਸਤੇਮਾਲ ਕਰਾਂ, ਜੋ ਪੁਲਿਸ ਦਾ ਹਾਲ ਹੈ
ਉਹ ਇੱਕ ਹਫ਼ਤਾ ਵਸੂਲੀ ਜਿਹਨੂੰ ਕਹਿੰਦੇ ਆ ਉਹ ਹਿਸਾਬ ਸੀ, ਔਰ ਉਹ ਬੰਦਾ ਕਹਿੰਦਾ ਕਿ ਜੀ ਇਹ ਹੋ ਗਿਆ ਬਹੁਤ ਵਧੀਆ ਕੰਮ। ਅਤੇ ਬਾਕੀ ਗੱਲ ਇਹ ਹੈ ਕਿ ਹਜੇ ਕਿਉਂਕਿ ਇਹਨਾਂ ਕੋਲ ਪੂਰੀਆਂ ਪਾਵਰਾਂ ਨਹੀਂ ਹੈ, ਦਿੱਲੀ ਦੀਆਂ ਲਿਮੀਟੇਸ਼ਨ ਹੈਗੀਆਂ, ਮੈਂ ਚਾਹੁੰਦਾ ਕਿ ਕਿਸੇ ਤਰ੍ਹਾਂ ਇਹ ਪੰਜਾਬ 'ਚ ਆਪਣੇ ਪੂਰੇ ਜਮਾਲ ਨਾਲ ਆਉਣ, ਅੱਛੀ ਮੈਜੋਰਿਟੀ ਨਾਲ ਆਉਣ। ਪੰਜਾਬੀਆਂ ਨੂੰ ਥੋੜ੍ਹਾ ਜਿਹਾ ਇਸ ਬਾਰੇ ਸੋਚਣਾ ਚਾਹੀਦਾ ਕਿ ਜਿਹੜੇ ਅਸੀਂ 68 ਸਾਲ ਬਰਬਾਦ ਕੀਤੇ ਹੈ, ਇੱਕ ਵਾਰੀ ਤਾਂ ਕਿਸੇ ਚੰਗੇ ਬੰਦੇ ਨੂੰ ਲਿਆ ਕੇ ਦੇਖੋ, ਫਿਰ ਜੇ ਨਹੀਂ ਠੀਕ ਹੋਊਗਾ ਬਦਲ ਦਈਓ, ਪਰ ਇੱਕ ਵਾਰੀ ਉਹਨੂੰ ਮੌਕਾ ਜ਼ਰੂਰ ਦਿਓ। ਮਿਹਰਬਾਨੀ ਰਮੇਸ਼ ਜੀ, ਮਿਹਰਬਾਨੀ। ਇੱਕ ਦੋ ਗੱਲਾਂ ਤਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜਿਵੇਂ ਔਡ ਈਵਨ ਸਕੀਮ ਸੀਗੀ ਪੋਲਿਊਸ਼ਨ ਘਟਾਉਣ ਵਾਸਤੇ, ਉਹਦੀ ਕੁਝ ਆਲੋਚਨਾ ਹੋਈ ਆ, ਉਹਦੇ ਬਾਰੇ ਕੀ ਟਿੱਪਣੀ ਕਰੋਗੇ ਤੁਸੀਂ? ਉਹ ਦੇਖੋ ਜੀ, ਸਕੀਮ ਤਾਂ ਉਹ ਬਹੁਤ ਵਧੀਆ ਸਕੀਮ ਹੈ, ਲੇਕਿਨ ਜਿਹੜੇ ਹਾਂਜੀ ਜਿਹੜੇ ਥੋੜ੍ਹੇ ਜਿਹੇ ਬੰਦਿਆਂ ਨੂੰ ਉਹਦੀ ਤਕਲੀਫ਼ ਹੁੰਦੀ ਹੈ ਨਾ, ਉਹ ਫਿਰ ਦਰਅਸਲ ਲੋਕ ਚੇਂਜ ਕਰਨ ਨੂੰ ਤਿਆਰ ਨਹੀਂ ਹੁੰਦੇ। ਲੋਕਾਂ ਨੂੰ ਇੱਕ ਆਦਤ ਪੈ ਚੁੱਕੀ ਹੈ ਕਿ ਜਿੱਦਾਂ ਤੁਸੀਂ ਉਹਦੇ ਵਿੱਚ ਦੇਖਿਆ ਸੀ ਕਿ ਕਿਸੇ ਜੱਜ ਨੇ ਕਹਿਤਾ ਕਿ ਸਾਡੀਆਂ ਲਈ ਗੱਡੀਆਂ ਸਪੈਸ਼ਲ ਹੋਣ, ਸਾਡੇ ਲਈ ਕੋਚ ਉਹਦੇ ਵਿੱਚ ਮੈਟਰੋ ਦੇ ਵਿੱਚ ਸਪੈਸ਼ਲ ਹੋਣ। ਇਹ ਜਿਹੜੀਆਂ ਚੀਜ਼ਾਂ ਨਾ, ਸਾਡੇ ਵਿੱਚ ਇੱਕ ਫਿਊਡਲ ਸਿਸਟਮ ਜਿਹਾ ਬਣ ਚੁੱਕਾ ਵੀ ਅਸੀਂ ਆਪਣੇ ਆਪ ਨੂੰ ਦੂਜਿਆਂ ਨਾਲੋਂ ਬਹੁਤ ਸੁਪੀਰੀਅਰ ਸਮਝਦੇ ਹਾਂ ਕਿ ਦੂਜੇ ਤਾਂ ਐਵੇਂ ਹੀ ਹੈ, ਅਸੀਂ ਕੁਛ ਸਪੈਸ਼ਲ ਕਲਾਸ ਹੈ। ਇਹ ਜਦੋਂ ਤੱਕ ਇਹ ਭਾਵਨਾ ਨਹੀਂ ਨਾ ਮਿਟਣੀ, ਇੱਥੇ ਦੇਖੋ USA ਦੇ ਵਿੱਚ ਜਾਂ ਇਹ ਇਹਨਾਂ ਕੰਟਰੀਆਂ ਦੇ ਵਿੱਚ ਇਹ ਕੀ ਹੈ ਕਿ ਸਕੂਲ 'ਤੇ ਲੈਵਲ ਤੋਂ ਸ਼ੁਰੂ ਹੋ ਜਾਂਦਾ ਕਿ ਇੱਦਾਂ ਲੱਗਦਾ ਕਿ ਸਭ ਲੋਕ ਇੱਕੋ ਹੀ ਹੈ। ਇਹ ਟੀਚਰ ਵੀ ਸਟੂਡੈਂਟ ਨਾਲ ਇੱਦਾਂ ਬਿਹੇਵ ਕਰਦਾ ਕਿ ਜਿੱਦਾਂ ਉਹ ਮੇਰੇ ਬਰਾਬਰ ਹੈ, ਉੱਥੇ ਡੰਡਾ ਚੱਕ ਕੇ ਦੂਜੇ ਨੂੰ ਮਾਰਨ ਲੱਗਾ, ਹਿਊਮੀਲੀਏਟ ਕਰਨ ਲੱਗਾ। ਟੀਚਰ ਇਹ ਨਹੀਂ ਦੇਖਦਾ ਵੀ ਇਹ ਵੀ ਯਾਰ ਆਦਮੀ ਹੈ, ਇਹਦੀ ਤਾਂ ਮੈਂ ਸਾਰੀ ਹੁਣ ਸਾਰੀ ਜ਼ਿੰਦਗੀ ਲਈ ਇਹਨੂੰ ਇੱਕ ਇੱਦਾਂ ਦਾ ਦੇ ਦਿੱਤਾ ਕਿ ਇਹ ਸਮਝੇ ਕਿ ਇੱਕ ਮੇਰੇ ਨਾਲੋਂ ਸੁਪੀਰੀਅਰ ਬੰਦਾ, ਤਾਂ ਮੇਰੇ ਮੈਨ ਕੁੱਟ ਖਾਣੀ ਮੇਰੇ ਲਈ, ਮੈਂ ਕੋਈ ਸ਼ਰਮ ਨਹੀਂ ਉਹਦੇ ਵਿੱਚ। ਇਹ ਬਹੁਤ ਵੱਡੀ ਗੱਲ ਹੈ। ਇੱਥੇ ਜਿਹੜੇ ਸਕੂਲ ਹੈ ਉੱਥੇ ਟੀਚਰ ਇੱਦਾਂ ਬਿਹੇਵ ਕਰਦੇ ਆ ਔਰ ਬੱਚੇ ਇੱਦਾਂ ਫੀਲ ਕਰਦੇ ਆ ਕਿ ਅਸੀਂ ਤਾਂ ਬਹੁਤ ਫਰੀ ਹੈ, ਬਿਲਕੁਲ ਫਰੀ ਹੈ, ਸਾਨੂੰ ਕੋਈ ਸਾਡੀ ਜ਼ਿੰਮੇਵਾਰੀ ਵੀ ਹੈ ਔਰ ਸਾਡੇ 'ਤੇ ਕੋਈ ਇੱਦਾਂ ਦੀ ਵੀ ਗੱਲ ਨਹੀਂ ਹੈ ਕਿ ਸਾਨੂੰ ਕੋਈ ਕਹੇਗਾ ਕਿ ਉਹ ਜਾ ਤੂੰ ਕਿ ਤੂੰ ਤਾਂ ਐਵੇਂ ਹੀ ਹੈ, ਬੇਕਾਰ ਆਦਮੀ ਹੈ। ਬਿਲਕੁਲ ਠੀਕ। ਲੇਕਿਨ ਸਾਡੇ ਸਕੂਲ ਦੇ ਲੈਵਲ ਤੋਂ ਹੀ ਇਹ ਸ਼ੁਰੂ ਹੋ ਜਾਂਦਾ ਵੀ ਡੰਡਾ ਲੈ ਕੇ ਟੀਚਰ ਉਹਨੂੰ ਸਾਰਿਆਂ ਦੇ ਸਾਹਮਣੇ ਹਿਊਮੀਲੀਏਟ ਜਦੋਂ ਕਰਦਾ, ਅਤੇ ਉਹ ਫਿਰ ਉਸ ਬੰਦੇ ਦੀ, ਉਸ ਬੱਚੇ ਦੀ ਜਿਹੜੀ ਦਿਮਾਗੀ ਹਾਲਤ ਹੈ ਨਾ, ਉਹ ਇੱਦਾਂ ਹੋ ਜਾਂਦੀ ਕਿ ਯਾਰ ਇਹ ਤਾਂ ਇੱਕ ਦੋ ਕਲਾਸਾਂ ਆ ਇੱਥੇ। ਮਿਹਰਬਾਨੀ ਸ਼ਰਮਾ ਜੀ, ਮਿਹਰਬਾਨੀ। ਬਹੁਤ ਵਧੀਆ ਪੁਆਇੰਟ ਰੇਜ਼ ਕੀਤਾ ਵੀ 68 ਸਾਲ ਦਾ ਜਿਹੜਾ ਸਿਸਟਮ ਖਰਾਬ ਹੋਇਆ ਸੀ ਉਹਦੇ 'ਚ ਬਿਹਤਰੀ ਲਿਆਉਣ ਦੀ ਕੋਸ਼ਿਸ਼ ਡੈਫੀਨੇਟਲੀ ਹੋ ਰਹੀ ਆ, ਸਮਾਂ ਲੱਗੂਗਾ ਕਿਉਂਕਿ ਸਾਡਾ ਫਿਊਡਲ ਸਿਸਟਮ ਜਿਹੜਾ ਵਾ ਛੇਤੀ ਛੇਤੀ ਬਦਲਾਵ ਐਕਸੈਪਟ ਨਹੀਂ ਕਰਦਾ। ਦੇਖਦੇ ਹਾਂ ਸਾਡੇ ਅਗਲੇ ਕਾਲਰ ਜਿਹੜੇ ਆ ਉਹ ਆਮ ਆਦਮੀ ਪਾਰਟੀ ਬਾਰੇ ਕੀ ਦ੍ਰਿਸ਼ਟੀਕੋਣ, ਕੀ ਵਿਚਾਰ ਰੱਖਦੇ ਆ। ਹੈਲੋ ਹੈਲੋ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਜੀ ਤੁਹਾਡੇ ਜਿਹੜੇ 10 'ਚ ਨੰਬਰ ਦਿੰਦਾ, ਮੈਂ ਇਹਨਾਂ ਨੂੰ 8 ਨੰਬਰ ਦਿੰਦਾ ਜੀ ਕੇਜਰੀ ਸਾਹਿਬ ਨੂੰ। ਕੌਣ ਬੋਲ ਰਹੇ ਭਾਈ ਸਾਹਿਬ? ਧਿਆਨ ਇੱਕ ਮਿੰਟ, ਕੌਣ ਬੋਲ ਰਹੇ ਤੁਸੀਂ? ਮੈਂ ਪ੍ਰੋਫੈਸਰ ਗੁਰਮੇਲ ਸਿੰਘ ਬੋਲਦਾ ਜੀ। ਹਾਂਜੀ ਹਾਂਜੀ ਪ੍ਰੋਫੈਸਰ ਸਾਹਿਬ, ਬੜੇ ਲਿਬਰਲ ਜੇ ਤੁਸੀਂ ਨੰਬਰ ਦੇਣ 'ਚ। ਹਾਂਜੀ, ਜੋ ਮੈਂ ਐਡਜਸਟਮੈਂਟ ਜਾਂ ਉਹਨਾਂ ਦੀਆਂ ਕੰਮਾਂ ਕਾਰਾਂ ਬਾਰੇ ਜੋ ਲੋਕਾਂ ਦੀ ਆਵਾਜ਼ ਹੈ ਜੀ, ਮੈਂ ਪ੍ਰੋਫੈਸਰ ਗੁਰਮੇਲ ਸਿੰਘ ਬੋਲਦਾ ਜੀ, ਪੋਲੀਟੀਕਲ ਸਾਇੰਸ ਦਾ ਲੈਕਚਰਰ। ਮੈਂ ਉਹੀ ਕਹਿ ਰਿਹਾ ਨਾ ਵੀ ਪ੍ਰੋਫੈਸਰ ਸਾਹਿਬ, ਮੇਰੇ ਖਿਆਲ ਤੁਹਾਡੇ ਤੇ ਸਟੂਡੈਂਟ ਵੀ ਬੜੇ ਖੁਸ਼ ਹੋਣੇ, ਤੁਹਾਡੇ ਤੋਂ ਬੜੇ ਨੰਬਰ ਦਿੰਦੇ ਹੋਣੇ ਤੁਸੀਂ ਉਹਨਾਂ ਨੂੰ। ਬੇਨਤੀ ਇਹ ਆ ਜੀ ਵੀ ਨੰਬਰ ਜਿਹੜਾ ਲੈਣ ਦੇ ਯੋਗ ਆ ਉਹਨੂੰ ਹੀ ਨੰਬਰ ਦਿੱਤੇ ਜਾਂਦੇ ਆ। ਜਦੋਂ ਅਸੀਂ ਧਿਆਨ ਮਾਰਦੇ ਹਾਂ ਕਿ ਕੇਜਰੀਵਾਲ ਸਾਹਿਬ ਦੀ ਸਰਕਾਰ ਦੇ ਉੱਤੇ ਦੂਜੀਆਂ ਜਿਹੜੀਆਂ ਸਰਕਾਰਾਂ ਸੂਬਿਆਂ ਦੀਆਂ ਹਨ ਉਹਨਾਂ ਸਰਕਾਰਾਂ ਨਾਲੋਂ ਫਰਕ ਆ ਜੀ ਉੱਥੇ ਦਾ ਇਹ ਕਿ ਪਹਿਲਾਂ ਤਾਂ ਦਿੱਲੀ ਦਾ ਉਹਨਾਂ 'ਤੇ ਦਿੱਲੀ ਦੀ ਸਰਕਾਰ ਦਾ ਬੜਾ ਦਬਾਅ ਆ,
ਗਵਰਨਰ ਕੋਲ ਬੜੀਆਂ ਪਾਵਰਾਂ ਦਿੱਤੀਆਂ ਜਿਹੜੀਆਂ ਹੋਰ ਕਿਸੇ ਸਟੇਟ ਕੋਲ ਨਹੀਂ ਮਿਲਣੀਆਂ। ਇਸ ਦਿੱਲੀ ਸਟੇਟ ਦੀ ਇੱਥੇ ਬਣੀ ਸਿਰਫ ਇੱਥੇ ਵਿਧਾਨ ਸਭਾ ਦਿੱਤੀ ਆ ਅਤੇ ਪੁਲਿਸ ਸੈਂਟਰ ਦੇ ਕੋਲ ਆ, ਪਰ ਫਿਰ ਵੀ ਇਸ ਜੀਨੀਅਸ ਪਰਸਨ ਨੇ, ਦਲੇਰ ਪਰਸਨ ਨੇ ਜਿਸ ਢੰਗ ਦੇ ਨਾਲ ਸਰਕਾਰ ਨੂੰ ਚਲਾਇਆ, ਲੋਕਾਂ ਵਿੱਚ ਉਹਨਾਂ ਆਪਣਾ ਨਾਂ ਪੈਦਾ ਕਰਕੇ ਵਰਲਡ ਲੈਵਲ ਦੇ ਉੱਤੇ ਇੱਕ ਇਨਸਾਨੀਅਤ ਨੂੰ ਪ੍ਰਗਟਾ ਦਿੱਤਾ, ਉਹਨਾਂ ਜਿਹੜੇ ਕੰਮ ਆ ਆਪਣੇ ਮਨਿਸਟਰ ਦੇ ਵਿਰੁੱਧ CBI ਨੂੰ ਲਿਖ ਕੇ ਦੇਣਾ ਵੀ ਇਹਦੀ ਇਨਕੁਆਇਰੀ ਕੀਤੀ ਜਾਵੇ, ਕਰਪਸ਼ਨ ਰੋਕ ਦਿੱਤੀ। ਕੁਛ ਦਿਨ ਪਹਿਲਾਂ ਤੁਸੀਂ ਹੀ ਅਨਾਊਂਸ ਕੀਤਾ ਸੀ ਕਿ ਹਿੰਦੁਸਤਾਨ 85ਵੇਂ ਨੰਬਰ ਤੋਂ 96ਵੇਂ ਨੰਬਰ 'ਤੇ ਆ ਗਿਆ ਕਰਪਸ਼ਨ 'ਚ, ਅਤੇ ਉਹਦੇ ਵਿੱਚ ਜੇ 96ਵੇਂ ਨੰਬਰ 'ਤੇ ਘੱਟ ਆਇਆ ਤਾਂ ਦਿੱਲੀ ਦਾ ਹੀ ਰੋਲ ਆ ਜਿੱਥੇ ਕਰਪਸ਼ਨ ਸਭ ਤੋਂ ਜ਼ਿਆਦਾ ਘਟੀ ਹੈ। ਲੋਕਪਾਲ ਬਿੱਲ ਪਾਸ ਕਰ ਦੇਣਾ ਕਿੱਡੀ ਮਹਾਨਤਾ ਵਾਲੀ ਗੱਲ ਹੈ। ਈਵਨ ਓਲਡ ਨੰਬਰ ਦੀ ਵੀ ਤੁਸੀਂ ਆ ਗੱਲ ਹੁਣੇ ਕਰਕੇ ਹਟੇ ਹਾਂ ਕਿਸੇ ਨਾਲ, ਮੈਂ ਇਹਦੇ ਬਾਰੇ ਇਹ ਬੇਨਤੀ ਕਰਦਾ ਕਿ ਕਿੰਨੀ ਉਸ ਇਨਸਾਨ ਦੀ ਸੋਚ ਹੈ ਪ੍ਰਦੂਸ਼ਣ ਘਟਾਉਣ ਲਈ, ਜਿਹਨੂੰ ਸੁਪਰੀਮ ਕੋਰਟ ਨੇ ਵੀ ਇਸ ਉਹਨਾਂ ਦੀ ਗੱਲ ਨੂੰ ਮਾਨਤਾ ਦਿੱਤੀ ਆ ਵੀ ਇਹ ਬੜਾ ਸੋਹਣਾ ਉਹਨਾਂ ਦਾ ਸਟੈਪ ਹੈ। ਸਿੱਖਾਂ ਲਈ SIT ਬਣਾ ਦੇਣਾ, 5-5 ਲੱਖ ਰੁਪਈਆ ਦੇ ਕੇ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਸੀ, ਜਿਹਨਾਂ ਉਹਨਾਂ ਜ਼ਖਮ ਸੀ ਉਹਨਾਂ ਜ਼ਖਮਾਂ ਨੂੰ ਭਰਨ ਦੀ ਕੋਸ਼ਿਸ਼ ਕਰਨਾ, ਕਿੱਡਾ ਵੱਡਾ ਸਟੈਪ ਹੈ ਉਸ ਇਨਸਾਨ ਦਾ। ਸਿਹਤ ਸੰਬੰਧੀ, ਵਿੱਦਿਆ ਸੰਬੰਧੀ ਜੋ ਸੁਧਾਰ ਕੀਤੇ, ਮੈਂ ਵਿਸਥਾਰ 'ਚ ਨਾ ਜਾਵਾਂ, ਉਹ ਇੱਕ ਬੜੇ ਇੱਕ ਸਲਾਹੁਣ ਯੋਗ ਸੁਧਾਰ ਆ, ਔਰ ਉਹ ਸਟੇਟਾਂ ਦੇ ਲਈ ਇੱਕ ਗਾਈਡੈਂਸ ਹੈ ਦੋਵਾਂ ਲਈ ਵੀ ਆਹ ਦੇਖੋ ਇੱਕ ਉਹ ਸਰਕਾਰ ਜਿਹੜੀ ਸਰਕਾਰ ਪਹਿਲੀ ਵਾਰੀ ਤਕਰੀਬਨ ਆਈ ਹੈ, 47 ਦਿਨ ਅੱਗੇ ਪਹਿਲਾਂ ਰਾਜ ਕੀਤਾ ਸੀ, ਔਰ ਕਹਿੰਦੇ ਸੀ ਵੀ ਇਹ ਰਾਹ ਆ ਕੱਚੇ ਆ, ਪੋਲੀਟੀਕਲ ਨੌਲੇਜ ਨਹੀਂ, ਇਹਨਾਂ ਨੂੰ ਗਿਆਨ ਨਹੀਂ, ਪਰ ਉਹਨਾਂ ਦੀ ਜਿਹੜੀ ਸੋਚ ਹੈ ਸਾਰੂ ਆ, ਉਹਨਾਂ ਦੀ ਨੀਤੀ ਸਾਫ਼ ਹੈ, ਉਹਨਾਂ ਦੇ ਮਨ ਵਿੱਚ ਲੋਕਾਂ ਲਈ ਕੁਛ ਕਰਨ ਦੀ ਉਹਨਾਂ ਵਿੱਚ ਇੱਛਾ ਆ। ਉਹ ਆਪਣੀ ਚੌਧਰ ਨਹੀਂ ਚਾਹੁੰਦੇ, ਉਹ ਆਪਣਾ ਇਹ ਵਿਖਾਵਾ ਨਹੀਂ ਕਰਨਾ ਚਾਹੁੰਦੇ ਵੀ ਅਸੀਂ ਕੁਰਸੀਆਂ ਨਾਲ ਚੁੰਬੜਨਾ, ਉਹ ਤਾਂ ਹੋਰਾਂ ਸਰਕਾਰਾਂ ਨੂੰ ਇੱਕ ਇਹੋ ਜਿਹੀ ਸੇਧ ਦੇ ਕੇ ਜਾ ਰਹੇ ਆ, ਕਿਸਾਨਾਂ ਲਈ 20,000 ਰੁਪਈਆ ਮੁਆਵਜ਼ਾ ਦੱਸੋ, ਕਿਸਾਨਾਂ ਦੀਆਂ ਹਿੱਤੂ ਸਰਕਾਰਾਂ ਇਹ ਗੀਆਂ ਆਪਣੇ ਪੰਜਾਬ ਆਪਣੇ ਸਟੇਟਾਂ ਵਿੱਚ, ਕਿਸੇ ਵੀ ਸਰਕਾਰ ਨੇ ਏਡਾ ਵੱਡਾ ਸਟੈਪ ਨਹੀਂ ਲਿਆ। ਸੰਧੂ ਸਾਹਿਬ ਉਹਨਾਂ ਨੂੰ ਜਿਹੜੇ ਮੈਂ ਨੰਬਰ ਦਿੱਤੇ ਆ ਆਪਣੀ ਇਨਸਾਨੀਅਤ ਨਾਲ, ਬੀਇੰਗ ਪੋਲੀਟੀਕਲ ਸਾਇੰਸ ਦਾ ਲੈਕਚਰਰ ਹੋਣ ਦੇ ਨਾਤੇ, ਮੈਂ ਸਮਝਦਾ ਹਾਂ ਕਿ ਉਹਨਾਂ ਦੇ ਕੇਜਰੀਵਾਲ ਸਾਹਿਬ ਅਤੇ ਉਹਨਾਂ ਦੇ ਸਾਥੀ ਸਾਰੇ ਜਿਹੜੇ ਆ ਕੋਪਰੇਟ ਹੋ ਕੇ ਜਿਹੜੇ ਉਹਨਾਂ ਨਾਲ ਚੱਲ ਰਹੇ ਆ, ਉਹਨਾਂ ਨੇ ਇੱਕ ਇਹੋ ਜਿਹੀ ਸਰਕਾਰ ਚਲਾ ਕੇ ਦਿਖਾ ਦਿੱਤੀ, ਔਰ ਸੈਂਟਰ ਦਾ ਕਦੇ ਦਬਾਅ ਨਹੀਂ ਮੰਨਦੇ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਪ੍ਰੋਫੈਸਰ ਗੁਰਮੇਲ ਸਿੰਘ ਜੀ, ਸੌਰੀ ਮੈਂ ਤੁਹਾਨੂੰ ਵਿੱਚ ਕੱਟ ਰਿਹਾ ਕਿਉਂਕਿ ਗੱਲ ਲੰਬੀ ਹੋ ਰਹੀ ਆ। ਪ੍ਰੋਫੈਸਰ ਗੁਰਮੇਲ ਸਿੰਘ ਨੇ ਕਿਹਾ ਵੀ ਬੜੀ ਚੰਗੀ ਕਾਰਗੁਜ਼ਾਰੀ, ਵਾਕਈ ਬੇਮਿਸਾਲ ਪਰਫੋਰਮੈਂਸ ਹੈ ਹੁਣ ਤੱਕ। ਕੇਜਰੀਵਾਲ ਸਰਕਾਰ ਦੇ ਪਹਿਲੇ ਸਾਲ ਦੀ ਕਾਰਗੁਜ਼ਾਰੀ ਉੱਪਰ ਟਿੱਪਣੀ ਕਰਨ ਵੇਲੇ ਇੱਕ ਦੋ ਗੱਲਾਂ ਦਾ ਵਾਕਈ ਜਿਵੇਂ ਇਹਨਾਂ ਵੀ ਪ੍ਰੋਫੈਸਰ ਗੁਰਮੇਲ ਸਿੰਘ ਨੇ ਵੀ ਕਿਹਾ ਧਿਆਨ ਰੱਖਣਾ ਜ਼ਰੂਰੀ ਆ। ਪਹਿਲਾਂ ਕਿ ਦਿੱਲੀ ਨੂੰ ਹਾਲੇ ਤੱਕ ਪੂਰਨ ਰਾਜ ਦਾ ਦਰਜਾ ਯਾਨੀ ਫੁੱਲ ਸਟੇਟਹੁੱਡ ਦਾ ਸਟੇਟਸ ਨਹੀਂ ਮਿਲਿਆ ਹੋਇਆ। ਕਈ ਮਹਿਕਮੇ ਜਿਵੇਂ ਕਿ ਪੁਲਿਸ, ਲੈਂਡ, DDA ਦਿੱਲੀ ਸਰਕੋਲ ਦਿੱਲੀ ਸਰਕਾਰ ਦੇ ਹੇਠ ਨਹੀਂ ਨੇ, ਇਹਨਾਂ ਦੇ ਉੱਪਰ ਸਿੱਧਾ ਹੀ ਕੇਂਦਰ ਦਾ ਕੰਟਰੋਲ ਹੈ। ਇਸ ਕਾਰਨ ਕਰਕੇ ਦਿੱਲੀ ਸਰਕਾਰ ਦੀ ਕੇਂਦਰ ਨਾਲ ਅਤੇ ਦਿੱਲੀ ਦੇ ਲੈਫਟੀਨੈਂਟ ਗਵਰਨਰ ਨਜੀਬ ਜੰਗ ਨਾਲ ਲਗਾਤਾਰ ਟਕਰਾਵ ਦੀ ਸਥਿਤੀ ਜਿਹੜੀ ਆ ਇਸ ਵੇਲੇ ਬਣੀ ਹੋਈ ਆ। ਸੋ ਇਸ ਕਰਕੇ ਇਹ ਜਿਹੜੀ ਲਿਮਿਟੇਸ਼ਨ ਹੈ ਸਰਕਾਰ ਦੀ, ਇਹਨੂੰ ਆਪਾਂ ਨੂੰ ਕੰਸਿਡਰ ਕਰਕੇ, ਔਰ ਜੇ ਇਹਨੂੰ ਕੰਸਿਡਰ ਕਰੀਏ ਤਾਂ ਜਿਵੇਂ ਆਪਣੇ ਕਾਲਰਸ ਨੇ ਵੀ ਕਿਹਾ ਵਾ ਵੀ ਇਸ ਸਰਕਾਰ ਦਾ ਪਰਫੋਰਮੈਂਸ ਕਾਫੀ ਚੰਗਾ ਵਾ। ਦੇਖਦੇ ਹਾਂ ਸਾਡੇ ਅਗਲੇ ਕਾਲਰ ਜਿਹੜੇ ਬੜੀ ਦੇਰ ਤੋਂ ਹੋਲਡ ਕਰਦੇ ਆ ਉਹਨਾਂ ਦਾ ਕੀ ਵਿਚਾਰ ਹੈ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸੰਧੂ ਸਰ ਜੀ, ਕੀ ਹਾਲ ਚਾਲ ਨੇ? ਮਿਹਰਬਾਨੀ ਪਿਆਰੇ ਸਾਹਿਬ, ਕੌਣ ਬੋਲ ਰਹੇ ਜੀ? ਮੈਂ ਠਾਕਰ ਬੋਲ ਰਿਹਾ ਜੀ, ਮੌਂਟਰੀਅਲ ਤੋਂ। ਹਾਂਜੀ ਹਾਂਜੀ ਸਾਗਰ ਜੀ, ਮੇਰੇ ਖਿਆਲ ਕਾਫੀ ਦੇਰ ਤੋਂ ਹੋਲਡ ਕਰ ਰਹੇ, ਮੈਂ ਮਾਫੀ ਚਾਹੁੰਦਾ ਕਿਉਂਕਿ ਬਾਕੀ ਕਾਲਸ ਦੇ ਵਿੱਚ ਮੈਂ ਬਿਜ਼ੀ ਸੀ। ਹਾਂਜੀ ਹਾਂਜੀ ਜੀ, ਸਭ ਤੋਂ ਪਹਿਲਾਂ ਜੀ ਮੈਂ ਜਿੰਨੇ ਵੀ ਮੇਰੇ ਲਿਸਨਰ ਭੈਣ ਤੇ ਭਰਾ ਜਿੰਨੇ ਵੀ ਸੁਣ ਰਹੇ ਨੇ ਤੁਹਾਡੇ ਥਰੂ ਜੀ, ਉਹਨਾਂ ਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਵੀ ਜਦੋਂ ਵੀ ਆਪਾਂ ਕਾਲ ਕਰਦੇ ਹਾਂ ਜਿਹੜੇ ਆ ਚੋਰ ਕਰਪਟ ਜੇ ਜਿੰਨੇ ਵੀ ਆਪਣੇ ਲੀਡਰ ਆ ਨਾ, ਇਹਨਾਂ ਨੂੰ ਪਹਿਲਾਂ ਸਾਹਿਬ ਕਹਿਣਾ ਪਿੱਛੇ ਬੰਦ ਕਰ ਦਿਓ।
ਓਕੇ ਆਪਾਂ ਨੂੰ ਸਾਫ਼ ਕਹਿੰਦੇ ਆ, ਸਾਨੂੰ ਪਤਾ ਹੈ ਵੀ ਹਾਂ ਵੀ ਇਹ ਕਰਪਟ ਬੰਦਾ ਹੈ, ਆਪਾਂ ਫਿਰ ਵੀ ਉਹਨੂੰ ਸਾਫ਼ ਕਹਿੰਦੇ ਆ। ਇਹ ਮੈਨੂੰ ਲੱਗਦਾ ਵੀ ਆਪਾਂ ਉਹਨੂੰ ਇੰਨੀ ਬੜੀ ਅਹੁਦੇ ਤੇ ਅਹੁਦੇ ਨਾਲ ਨਹੀਂ ਕਹਿਣਾ ਜਿਹੜਾ ਵੀ ਸਾਫ਼। ਉਹ ਸਾਗਰ ਸਾਹਿਬ ਇਸ ਤਰ੍ਹਾਂ ਵਾ, ਆਪਣੇ ਇੰਡੀਆ ਦੇ ਵਿੱਚ ਨਾ ਇੱਕ ਇੱਕ ਰਿਵਾਜ ਜਾਂ ਸਿਸਟਮ ਬਣਿਆ ਵਾ, ਆਪਾਂ ਨੋਰਮਲੀ ਹਰ ਬੰਦੇ ਨੂੰ ਇੱਕ ਕਰਟੀਅਸ ਤਰੀਕੇ ਨਾਲ, ਸਹੀ ਤਰੀਕੇ ਨਾਲ ਬੁਲਾਉਂਦੇ ਆ, ਇੱਜ਼ਤ ਨਾਲ ਬੁਲਾਉਂਦੇ ਆ। ਠੀਕ ਆ ਸਾਹਿਬ, ਮੈਂ ਤੁਹਾਨੂੰ ਜਿਹੜੇ ਪੁਰਾਣ ਆਪਾਂ ਜੇ ਪਿੱਛੇ ਚੱਲ ਜਾਈਏ ਬਹੁਤ ਜ਼ਿਆਦਾ, ਸਾਹਿਬ ਉਹ ਬੰਦਾ ਹੁੰਦਾ ਸੀ ਜਿਹੜਾ ਪਿੰਡ ਵਿੱਚ ਵੱਡਾ ਹੁੰਦਾ ਸੀ, ਕੋਈ ਫੈਸਲੇ ਕਰਦਾ ਸੀ, ਆਪਾਂ ਨੂੰ ਸਾਹਿਬ ਦੀ ਸਾਹਿਬ ਦੇ ਅਹੁਦੇ ਦੇ ਨਾਲ ਆਪਾਂ ਬੁਲਾਉਂਦੇ ਹੁੰਦੇ ਸੀ। ਠੀਕ ਆ ਠੀਕ ਹੈ ਜੀ। ਹੁਣ ਇਹੀ ਅਹੁਦਾ ਜਦੋਂ ਇਨਕਰੀਜ਼ ਹੁੰਦਾ ਚੱਲ ਗਿਆ ਪਾਪੂਲੇਸ਼ਨ ਦੇ ਹਿਸਾਬ ਨਾਲ, ਫਿਰ ਉਹ ਮਿਨਿਸਟਰਾਂ 'ਚ ਆ ਗਿਆ, ਮਿਨਿਸਟਰ ਬਣ ਗਏ ਜਿਹੜੇ ਸਭ ਕੁਛ ਕਰਦੇ ਆ, ਆਪਾਂ ਉਹਨਾਂ ਨੂੰ ਵੀ ਸਾਹਿਬ ਕਹਿਣ ਲੱਗ ਗਏ। ਸਾਹਿਬ ਤਾਂ ਉਹ ਜਿਹੜਾ ਬੰਦਾ ਪਿਓਰ ਆ, ਪਿਓਰਿਟੀ ਆ ਬੰਦਾ। ਮੰਨ ਮੰਨ ਲੀਜੀ, ਬਿਲਕੁਲ ਬਿਲਕੁਲ ਮੰਨ ਲਈ ਗੱਲ। ਹੁਣ ਆਪਾਂ ਆਮ ਆਦਮੀ ਪਾਰਟੀ ਦੀ ਅਬ ਤੇ ਉੱਤੇ ਕੀ ਟਿੱਪਣੀ ਕਰਨੀ ਚਾਹੋਗੇ? ਟਿੱਪਣੀ ਮੇਰੀ ਇਹ ਜੀ, ਦੇਖੋ ਸਭ ਤੋਂ ਪਹਿਲਾਂ ਜਿਹੜਾ ਕੇਂਦਰ ਸਰਕਾਰ ਦੇ ਰਾਜ ਸਰਕਾਰ ਦੇ ਆਪਣੇ ਆਪਣੇ ਕੰਮ ਹੁੰਦੇ ਅੱਡ ਅੱਡ ਜੀ, ਇਹਨਾਂ ਨੂੰ ਇੱਕ ਆਪਣਾ ਜਿਹੜੇ ਆਪ ਸਰਕਾਰ ਆ ਇਸ ਟਾਈਮ ਜਿਹੜਾ ਇਹਨਾਂ ਨੂੰ ਪ੍ਰੋਬਲਮ ਕ੍ਰੀਏਟ ਕਰ ਰਹੀ ਕੇਂਦਰ ਸਰਕਾਰ ਜਿੰਨੇ ਵੀ ਉਹਨਾਂ ਦੇ ਲੀਡਰਸ਼ਿਪ ਆ, ਇਹਨਾਂ ਨੂੰ ਪਬਲਿਕ ਦੇ ਅੰਦਰ, ਦਿੱਲੀ ਗੌਰਮੈਂਟ ਨੂੰ ਚਾਹੀਦਾ ਵੀ ਪਬਲਿਕ ਦੇ ਅੰਦਰ ਹਰੇਕ ਜਿਹੜਾ ਟਾਊਨ ਆ ਉੱਥੇ ਇੱਕ ਬੋਰਡ ਨੋਟਿਸ ਜਾਰੀ ਕੀਤਾ ਜਾਵੇ, ਲਾਇਆ ਜਾਵੇ ਬਕਾਇਦਾ, ਜਿਹਦੇ ਵਿੱਚ ਦੱਸਿਆ ਜਾਵੇ ਵੀ ਜਿਹੜੇ ਕੰਮ ਕੇਂਦਰ ਸਰਕਾਰ ਦੇ ਅੰਡਰ ਆਉਂਦੇ ਆ ਤੇ ਜਿਹੜੇ ਰਾਜ ਸਰਕਾਰ ਦੇ, ਤੇ ਜਦੋਂ ਲੋਕਾਂ ਨੂੰ ਪੂਰੇ ਪੂਰਨ ਤਰੀਕੇ ਨਾਲ ਪਤਾ ਲੱਗ ਜਾਊਗਾ ਵੀ ਕੇਂਦਰ ਸਰਕਾਰ ਦੇ ਇਸ ਸਟੇਟ ਦੇ ਵਿੱਚ ਆਹ ਕੰਮ ਆ ਤੇ ਆਹ ਰਾਜ ਸਰਕਾਰ ਦੇ ਆ, ਰਾਜ ਸਰਕਾਰ ਇਹ ਕੰਮਾਂ ਨੂੰ ਪ੍ਰੋਪਰ ਕਰ ਰਹੀ ਆ, ਲੋਕਾਂ ਨੂੰ ਪਤਾ ਹੋਣਾ ਚਾਹੀਦਾ, ਸੁਚੇਤ ਹੋਣਾ ਚਾਹੀਦਾ, ਤੇ ਕੇਂਦਰ ਸਰਕਾਰ ਦੇ ਜਿਹੜੇ ਕੰਮ ਆ ਉਹ ਹੋ ਨਹੀਂ ਰਹੇ, ਉਹਦੇ ਅਗੇਂਸਟ ਸਗੋਂ ਉਲਟਾ ਉਹਨੂੰ ਪ੍ਰੋਪੋਗੰਡਾ ਕੀਤਾ ਜਾਂਦਾ ਕਿ ਲੈਕ ਆਫ ਨੌਲੇਜ, ਪੀਪਲ ਜਿਹੜੀ ਲੈਕ ਆਫ ਨੌਲੇਜ ਆ, ਜਿਹੜੇ ਘੱਟ ਅਨਪੜ੍ਹ ਬੰਦੇ ਜਿਹੜੇ ਹੈਗੇ ਆ ਆਪਣੇ ਇਲਾਕੇ ਦੇ ਅੰਦਰ, ਤੇ ਇਹਦੇ ਨਾਲ ਇਹ ਫਰਕ ਪਊਗਾ ਕਿ ਜਿਹੜੀ ਕੇਂਦਰ ਸਰਕਾਰ ਦੇ ਕੰਮ ਉਹ ਕਰਦੀ ਨਹੀਂ ਆ, ਉਲਟਾ ਉਹਦੇ ਅੱਗੇ ਆਪਣੇ ਹੀ ਬੰਦੇ ਖੜੇ ਕਰਕੇ ਨਾਅਰੇਬਾਜ਼ੀ ਆ, ਸਟ੍ਰਾਈਕ ਕਰਵਾਉਂਦੀ ਆ, ਉਹਦਾ ਕਲੀਅਰ ਲੋਕਾਂ ਨੂੰ ਪਤਾ ਲੱਗੇ, ਤੇ ਜਿਹੜੀ ਪਾਰਟੀ ਇਸ ਟਾਈਮ ਪ੍ਰੈਜੈਂਟ ਹੈਗੀ ਆ ਉਹ ਨਿਖਰ ਕੇ ਹੋਰ ਉੱਪਰ ਜਾਵੇ ਤੇ ਪਤਾ ਲੱਗੇ ਲੋਕਾਂ ਨੂੰ। ਬਿਲਕੁਲ ਠੀਕ ਹੈ, ਇਹ ਤੇ ਸੁਝਾਵ ਜਿਹੜਾ ਵਾ ਮੇਰੇ ਖਿਆਲ ਈਜ਼ੀਲੀ ਇੰਪਲੀਮੈਂਟ ਹੋ ਸਕਦਾ, ਇਹ ਤੇ ਸ਼ਾਇਦ ਆਪ ਦੀ ਸਰਕਾਰ ਆਪ ਹੀ ਕਰ ਸਕਦੀ ਹੈ ਵੀ ਸਾਡੇ ਹੇਠ ਆਹ ਮਹਿਕਮੇ ਆ ਤੇ ਆਹ ਚੀਜ਼ਾਂ ਜਿਹੜੀਆਂ ਵਾ ਇਹ ਕੇਂਦਰ ਹੇਠ ਆ, ਔਰ ਇਹਦੇ 'ਤੇ ਕੇਂਦਰ ਖਾਸ ਕਰਕੇ ਉੱਥੇ ਜਿਹੜੀ ਐਂਟੀ ਕਰਪਸ਼ਨ ਬ੍ਰਾਂਚ ਹੈ ਜਿਹੜੀ ਉੱਥੋਂ ਦੀ ਪੁਲਿਸ, ਐਂਟੀ ਕਰਪਸ਼ਨ ਬ੍ਰਾਂਚ, DDA, ਉੱਥੋਂ ਦੀ ਲੈਂਡ ਰਿਫੋਰਮਸ, ਲੈਂਡ ਦਾ ਮਸਲੇ ਜਿਹੜੇ ਆ ਇਹ ਸਾਰੇ ਕੇਂਦਰ ਹੇਠ ਆ, ਇਹਦੀ ਇੱਕ ਲਿਸਟ ਜਿਹੜੀ ਆ ਸੈਪਰੇਟ ਲੱਗ ਜਾਵੇ, ਸੋ ਦੈਟ ਦਿੱਲੀ ਦੇ ਸਰਕਾਰ ਦੇ ਨਾਲ ਨਾਲ ਕੇਂਦਰ ਸਰਕਾਰ ਦੇ ਉੱਤੇ ਵੀ ਪ੍ਰੈਸ਼ਰ ਪਵੇ, ਉਹਨਾਂ ਨੂੰ ਵੀ ਡਿਲੀਵਰੈਂਸ ਵਾਸਤੇ ਉਹ ਸਰਕਾਰ ਦੇ ਉੱਤੇ ਵੀ ਦਬਾਅ ਜਿਹੜਾ ਵਾ ਉਹ ਹੋਵੇ। ਦੇਖਦੇ ਹਾਂ ਸਾਡੇ ਅਗਲੇ ਕਾਲਰ ਜਿਹੜੇ ਆ ਉਹ ਆਪ ਬਾਰੇ ਕੀ ਵਿਚਾਰ ਰੱਖਦੇ ਆ। ਹੈਲੋ, ਹੈਲੋ ਅੰਕਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਫਤਿਹ ਜੀ, ਹਜੀ ਤੇਜਪ੍ਰੀਤ। ਅੰਕਲ ਮੈਂ ਇਹੀ ਕਹਿਣਾ ਸੀਗਾ ਵੀ ਕਿ ਤੁਸੀਂ ਮਸਲਾ ਕਿ ਬਹੁਤ ਅੱਛਾ ਹੈ, ਕਿਉਂਕਿ ਇਟਸ ਟਰੂ ਦੈਟ ਸੀ ਐਮ ਕੇਜਰੀਵਾਲ ਹੈਗੇ ਆ, ਹੀ ਹੈਡ ਮੈਨੀ ਸੈਟਬੈਕਸ, ਬਟ ਹੋਰ ਪਾਰਟੀਆਂ ਨਾਲੋਂ ਕਿਦਾ ਪਾਰਟੀ ਪ੍ਰੋਮਿਸ ਕਰਦੀਆਂ ਨੇ ਵੱਡੇ ਵੱਡੇ, ਪਰ ਇੰਨਾ ਕਈ ਵਾਰ ਹੁੰਦਾ ਨਹੀਂ, ਲੇਕਿਨ ਕਿਹੜੇ ਦਿਸ ਮੈਨ ਹੀ ਡਿਡ ਵਟ ਹੀ ਲਾਈਕ ਐਟ ਲੀਸਟ ਹੀ ਡਿਡ ਸਮ ਆਫ ਵਟ ਹੀ ਟੋਲਡ ਦ ਪਬਲਿਕ ਦੈਟ ਹੀ ਵਾਸ ਗੋਇੰਗ ਟੂ ਡੂ। ਕਿੱਦਾਂ ਉਹਨਾਂ ਨੇ ਸੈਂਕਸ਼ਨ ਕੀਤਾ 50% ਸਬਸਿਡੀ ਅਪ ਟੂ 400 ਯੂਨਿਟਸ ਆਫ ਮੰਥਲੀ ਪਾਵਰ ਯੂਸੇਜ, ਜਾਂ ਫਿਰ ਉਹਨਾਂ ਨੇ ਸੋ ਬੇਸਿਕਲੀ ਉਹਨਾਂ ਨੇ ਜੋ ਕਿਹਾ ਸੀ ਉਹ ਕਰ ਦਿਖਾਇਆ। ਹਾਂਜੀ, ਲੇਕਿਨ ਪਰ ਇੱਕ ਹੋਰ ਗੱਲ ਆ, ਕਿਹੜੇ ਲੋਕ ਕਹਿੰਦੇ ਆ ਵੀ ਕਿੱਦਾਂ ਬੀਜੇਪੀ ਪਾਰਟੀ ਕਹਿ ਰਹੀ ਹੈ ਕਿ ਜੋ ਇਹ ਕਰ ਰਹੇ ਆ ਉਹਨਾਂ ਨੇ ਨਹੀਂ ਕੀਤਾ ਜਾਂ ਫੇਲੀਅਰ ਹੋਇਆ, ਉਹਨੂੰ ਇੱਕ ਗੱਲ ਕਹਿਣੀ ਹੈਗੀ ਹੈ ਕਿ ਇਹਨਾਂ ਦੇ ਦੇ ਸਟਿਲ ਹੈਵ 4 ਇਅਰਸ ਲੈਫਟ, ਦਿਸ ਵਾਸ ਜਸਟ ਦੇ ਫਰਸਟ ਈਅਰ, ਤੇ ਕਿਸ ਬੰਦੇ ਨੇ, ਕਿਸ ਪਾਰਟੀ ਨੇ, ਆਪਣੇ ਕਿਸ ਗਵਰਨਮੈਂਟ ਨੇ ਆਪਣੇ ਫਰਸਟ ਈਅਰ ਵਿੱਚ ਆਪਣੇ ਇੰਨੇ ਐਂਬੀਸ਼ੀਅਸ, ਇੰਨੇ ਵੱਡੇ ਪ੍ਰੋਮਿਸਿਸ ਕਰਕੇ ਦਿਖਾਏ ਹੈਗੇ, ਆਪਣੇ ਫੁਲਫਿਲ ਪ੍ਰੋਮਿਸਿਸ ਕਰਕੇ ਦਿਖਾਏ ਹੈ, ਦੈਨ ਯੂ ਹੈਵ ਕੰਪਲੀਟ ਟਰਸਟ ਔਨ ਹਿਮ, ਯੂ ਕੈਨ ਨਾਟ ਸੇ ਦੈਟ ਇਟ ਵਾਸ ਅ ਫੇਲੀਅਰ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। 4 ਸਾਲ ਹਾਲੀ ਬਾਕੀ ਆ,
ਪਹਿਲੇ ਸਾਲ 'ਚ ਇੰਨਾ ਕੁਝ ਕਰ ਦਿਖਾਇਆ ਔਰ ਹਾਲੇ 4 ਸਾਲ ਬਾਕੀ ਆ, ਇਹ ਤੇਜ਼ਪੁਰੀ ਦਾ ਖਿਆਲ ਆ। ਸੋ ਡੈਫੀਨੇਟਲੀ ਇਹਨਾਂ ਦੀ ਜਿਹੜੀ ਨੀਅਤ ਆ, ਨੀਤੀ ਆ, ਨੀਤੀ ਕਲੀਅਰ ਆ, ਨੀਅਤ ਜਿਹੜੀ ਆ ਉਹ ਸਾਫ਼ ਆ, ਇਨਫੈਕਟ ਸਿੰਸੈਰਿਟੀ ਆ ਆਪਣੇ ਕੌਜ਼ ਵੱਲ, ਸੁਹਿਰਦਤਾ ਜਿਹੜੀ ਆ ਉਹ ਸਾਫ਼ ਨਜ਼ਰ ਆ ਰਹੀ ਹੈ। ਦੇਖਦੇ ਹਾਂ ਸਾਡੇ ਅਗਲੇ ਕਾਲਰ ਕੀ ਵਿਚਾਰ ਰੱਖਣਾ ਚਾਹੁੰਦੇ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ। ਹਾਂਜੀ, ਮੈਂ ਸਰੀ ਤੋਂ ਉਪਿੰਦਰ ਬੋਲਦਾ ਜੀ। ਸਰੀ ਤੋਂ ਕੌਣ? ਉਪਿੰਦਰ। ਭੁਪਿੰਦਰ ਜੀ, ਸਵਾਗਤ ਹੈ ਸ਼ੋਅ ਦੇ ਵਿੱਚ। ਥੋੜ੍ਹਾ ਜਿਹਾ ਸੰਖੇਪ ਰੱਖਿਓ, ਮੈਂ ਇੱਕ ਦੋ ਹੋਰ ਕਾਲਸ ਲੈਣੀ ਚਾਹੁੰਦਾ ਸਮਾਪਤੀ ਤੋਂ ਪਹਿਲਾਂ। ਹਾਂਜੀ ਹਾਂਜੀ ਭਾਅ ਜੀ, ਆਪਾਂ ਕਰ ਰਹੇ ਸੀ ਗੱਲ ਆਪ ਦੇ ਦਿੱਲੀ ਦੇ ਵਿੱਚ ਜੀ, ਉਹਨੇ ਵਧੀਆ ਕੰਮ ਕੀਤਾ ਸਾਲ ਜੀ, ਤੇ ਚਲੋ ਇਹ ਤਾਂ ਵਧੀਆ ਹੈ ਨਾ ਜੀ। ਉੱਥੇ ਜਿਹੜੇ ਉਹਨਾਂ ਦੇ ਨਾਲ ਸੀਗੇ ਸਾਰੇ ਪੜ੍ਹੇ ਲਿਖੇ ਆ ਇਹ ਦਿੱਲੀ ਦੇ ਵਿੱਚ ਬੰਦੇ ਜੀ, ਜਿਹੜੇ ਹੁਣ ਆਪਾਂ ਇਹਦੇ ਨਾਲ ਪੰਜਾਬ ਇੱਥੇ ਦੇ ਲਈਏ, ਜਿੱਦਾਂ ਹੁਣ ਸਰੀ ਦੇ ਵਿੱਚ ਪਹਿਲਾਂ ਇੱਥੇ ਗੁਰਦੁਆਰੇ ਦੀ ਇਲੈਕਸ਼ਨ ਹੋਈ ਸੀਗੀ, ਉਹਦੇ 'ਚ ਅੱਜ ਤੋਂ 6-7 ਸਾਲ ਪਹਿਲਾਂ ਜੀ, ਉਹ ਯੂਥ ਨੇ ਆ ਕੇ ਉਹਦੇ 'ਤੇ ਕੀਤਾ ਸੀਗਾ, ਪੁਰਾਣੇ ਧੜੇ ਨੂੰ ਹਰਾ ਕੇ ਤੇ ਯੂਥ ਨੇ ਕਬਜ਼ਾ ਕੀਤਾ ਸੀਗਾ ਗੁਰਦੁਆਰੇ ਦੇ ਸਰੀ ਡੈਲਟਾ ਦੇ ਵਿੱਚ ਜੀ। ਠੀਕ ਹੈ ਜੀ, ਉਹ ਕਹਿੰਦੇ ਸੀਗੇ ਬਹੁਤ ਇਮਾਨਦਾਰ ਲੋਕਾਂ ਨੇ ਉਹਨੂੰ ਵੋਟਾਂ ਪਾ ਕੇ ਜਿਤਾਇਆ, ਹੈਨਾ ਜੀ, ਬਹੁਤ ਮਤਲਬ ਕਿ ਬਹੁਤ ਐਪਰੀਸ਼ੀਏਟ ਵੀ ਇਹ ਬੰਦੇ ਜਿਹੜੇ ਯੰਗ। ਉਹਦੇ ਨਾਲ ਫਰਕ ਪਿਆ ਉੱਥੇ, ਹਾਲਾਤ ਬਿਹਤਰ ਹੋਏ? ਨਹੀਂ, ਹੁਣ ਉਹੀ ਫੇਰ ਦੁਬਾਰਾ ਉਹੀ ਕੰਮ ਹੋ ਰਿਹਾ ਹੈ ਨਾ, ਹੁਣ ਫੇਰ ਇਲੈਕਸ਼ਨ ਹੋ ਗਿਆ, ਜਿਹੜੇ ਆਪਸ ਵਿੱਚ ਹੀ ਲੜ ਪਏ ਉਹ, ਏਦਾਂ ਹੀ ਪੰਜਾਬ ਦੇ ਵਿੱਚ ਹੋਣਾ ਜੀ। ਪਹਿਲਾਂ ਇਹਨਾਂ ਨੇ ਹੁਣ ਜੇ ਜਿੱਤ ਵੀ ਗਏ ਫਿਰ ਇਹਨਾਂ ਨੇ ਆਪਸ ਵਿੱਚ ਫਿਰ ਇਹੀ ਕੰਮ ਫੇਰ ਹੋਣਾ ਇਹਨਾਂ ਨੇ ਇਕੱਠੇ ਆਪਣੇ ਬੰਦੇ ਕਦੇ ਇਕੱਠੇ ਬੈਠ ਹੀ ਨਹੀਂ ਸਕਦੇ। ਨਹੀਂ, ਪਰ ਦਿੱਲੀ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਜਿਹੜੀ ਆ ਸਰਕਾਰ ਠੀਕ ਠਾਕ ਚੱਲ ਰਹੀ ਹੈ, ਕੋਈ ਆਪਸ ਦੇ ਵਿੱਚ ਜਿਹੜੀ ਸਰਕਾਰ ਦੇ ਵਿੱਚ ਆ ਜਿਹੜੇ MLA ਵਗੈਰਾ ਉਹਨਾਂ 'ਚ ਕੋਈ ਲੜਾਈ ਝਗੜਾ ਤਾਂ ਹੈ ਨਹੀਂ? ਨਹੀਂ, ਹੈ ਤਾਂ ਨਹੀਂ ਹੈਗਾ, ਪਰ ਉਹ ਦਿੱਲੀ ਦੇ ਵਿੱਚ ਅਤੇ ਪੰਜਾਬ ਦੇ ਵਿੱਚ ਸਰ ਬਹੁਤ ਫਰਕ ਹੈ। ਸੋ ਤੁਹਾਨੂੰ ਲੱਗਦਾ ਵਾ ਵੀ ਪੰਜਾਬ ਦੇ ਵਿੱਚ ਇਹ ਆਮ ਆਦਮੀ ਪਾਰਟੀ ਨਹੀਂ ਚੱਲ ਸਕੂਗੀ? ਨਹੀਂ, ਚੱਲ ਜੇ ਜਿੱਤ ਵੀ ਗਈ ਤਾਂ ਚੱਲਣੀ ਬਹੁਤ ਇੰਪੋਸੀਬਲ ਜਿਹਾ ਕੰਮ ਹੋ ਜਾਣਾ, ਇਹਦਾ ਔਖਾ ਕੰਮ ਹੈ, 50-50 ਆ। ਅਤੇ ਜਿਹੜਾ ਹੁਣ ਤੁਸੀਂ ਇਹਨਾਂ ਦੇ ਜਿਹੜੇ MP ਵੀ ਜਿੱਤੇ ਆ ਜੀ ਜੀ, ਹੈਲੋ, ਹਾਂਜੀ ਹਾਂਜੀ, ਜਿਹੜੇ ਇਹਨਾਂ ਦੇ ਹੁਣ MP ਜਿੱਤੇ, ਜਿਹੜੇ ਆਪ ਦੇ 4-5 ਜਿਹੜੇ ਜਿੱਤੇ ਪੰਜਾਬ ਦੇ ਵਿੱਚ ਜੀ, ਉਹ ਤੁਸੀਂ ਇਹਨਾਂ ਦਾ ਹੀ ਹਸ਼ਰ ਦੇਖ ਲਓ, ਸਿਰਫ ਇੱਕ ਇੱਕ ਭਗਵੰਤ ਮਾਨ ਹੀ ਆ, ਬਾਕੀ ਤਾਂ ਆਪਸ ਵਿੱਚ ਫੇਰ ਲੜ ਮਰਦ। ਮਿਹਰਬਾਨੀ ਭੁਪਿੰਦਰ ਜੀ, ਤੁਹਾਡਾ ਖਿਆਲ ਆ ਕਿ ਇਹਨਾਂ ਦਾ ਪੰਜਾਬ ਦੇ ਵਿੱਚ ਚੱਲਣਾ ਸ਼ਾਇਦ ਮੁਸ਼ਕਲ ਹੋਊਗਾ, ਕਿਉਂਕਿ ਆਪਸ ਦੇ ਵਿੱਚ ਇਹਨਾਂ ਦਾ ਵੰਡ ਵਡਾਈ ਹੋ ਜੂਗੀ, ਇਹਨਾਂ ਦੇ ਡਿਫਰੈਂਸਿਸ ਹੋ ਜਾਣਗੇ। ਦੇਖਦੇ ਹਾਂ ਸਾਡੇ ਅਗਲੇ ਕਾਲਰ ਇਹਨਾਂ ਨਾਲ ਐਗਰੀ ਕਰਦੇ ਆ ਕਿ ਨਹੀਂ। ਹੈਲੋ, ਹਾਂਜੀ ਸੰਤ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਹਰਿੰਦਰ ਸਿੰਘ ਬੋਲ ਰਿਹਾ ਜੀ, ਟੋਰਾਂਟੋ ਤੋਂ। ਹਾਂਜੀ ਹਾਂਜੀ ਹਰਿੰਦਰ ਸਿੰਘ ਜੀ, ਦੱਸੋ ਸੰਖੇਪ ਦੇ ਵਿੱਚ, ਆਪਣੇ ਕੋਲ ਮਿੰਟ ਸਾਰੇ 30 ਸੈਕਿੰਡ ਹੈ। ਦੇਖੋ ਜੀ, ਕਾਰਗੁਜ਼ਾਰੀ ਵਧੀਆ ਜੀ, ਬਹੁਤ ਵਧੀਆ ਕੰਮ ਕਰ ਰਹੇ ਹਾਂ, ਸਭ ਮੰਨਦੇ ਆ ਇਸ ਗੱਲ ਨੂੰ, ਇਹ 'ਚ ਕੋਈ ਸ਼ੱਕ ਨਹੀਂ। ਬਾਕੀ ਦੇਖੋ, ਵਿਰੋਧ ਸਭ ਤੋਂ ਬੜੀ ਜੀ ਫਰਕ ਤਾਂ ਸਾਡੀ ਸਾਹਮਣੇ ਗੱਲ ਆ ਰਹੀ ਹੈ, ਵਿਰੋਧ ਆ ਰਿਹਾ ਜੀ ਦੂਜੀਆਂ ਪਾਰਟੀਆਂ ਦਾ, BJP ਦਾ, ਕਾਂਗਰਸ ਦਾ, ਅਕਾਲੀਆਂ ਦਾ। ਕਿਉਂਕਿ ਤੁਸੀਂ ਦੇਖੋ ਵੀ ਜਦੋਂ ਸ਼ੀਲਾ ਦੀਕਸ਼ਿਤ ਦੇ ਟਾਈਮ, ਮੇਰਾ ਖਿਆਲ BJP ਦੀ ਸਰਕਾਰ ਸੀਗੀ ਸੈਂਟਰ ਵਿੱਚ ਵਾਜਪਾਈ ਦੀ, ਉਦੋਂ ਵੀ ਸ਼ੀਲਾ ਦੀਕਸ਼ਿਤ ਮੁੱਖ ਮੰਤਰੀ ਸੀਗੀ ਦਿੱਲੀ ਦੀ ਜੀ, ਤੇ ਕਦੇ ਇੰਨਾ ਵਿਰੋਧ ਸਾਹਮਣੇ ਨਹੀਂ ਆਇਆ ਹੈਗਾ ਉਹਨਾਂ ਦਾ। ਇਹ ਇਸ ਕਰਕੇ ਆ ਰਿਹਾ ਵੀ ਇਹ ਚੰਗੇ ਕੰਮ ਕਰ ਰਹੇ ਆ, ਕਿਉਂਕਿ ਇੱਕ ਕਲਾਸ ਵਿੱਚ, ਕਾਲਜ ਸਕੂਲ ਪੜ੍ਹਦੇ ਇੱਕ ਕਲਾਸ ਜਿਹੜਾ ਇੰਟੈਲੀਜੈਂਟ ਬੱਚਾ ਹੈ, ਉਹਦੇ ਫੇਵਰ ਵਿੱਚ ਨਲਾਇਕ ਕਦੇ ਨਹੀਂ ਖੜਦਾ, ਨਲਾਇਕਾਂ ਦਾ ਆਪਣਾ ਹੀ ਗਰੁੱਪ ਹੁੰਦਾ। ਤੁਹਾਨੂੰ ਲੱਗਦਾ ਵਾ, ਤੁਹਾਨੂੰ ਲੱਗਦਾ ਵੀ ਕੇਂਦਰ ਸਰਕਾਰ ਆਮ ਆਦਮੀ ਪਾਰਟੀ ਵਾਸਤੇ ਦਿੱਕਤਾਂ ਕ੍ਰੀਏਟ ਕਰ ਰਹੀ ਆ? ਉਹ ਇਸੇ ਕਰਕੇ ਹੀ ਹੈ ਜੀ, ਉਹ ਚੰਗੇ ਕੰਮ ਕਰ ਰਹੇ ਹੈ ਜੀ, ਚੰਗੇ ਕੰਮ ਕਰ ਰਹੇ। ਮਿਹਰਬਾਨੀ ਭਾਈ ਸਾਹਿਬ। ਦਿੱਲੀ 'ਚ ਆਪ ਸਰਕਾਰ ਦੀ ਇੱਕ ਹੋਰ ਪ੍ਰਾਪਤੀ ਵੀ ਜਿਹੜੀ ਹੈ ਉਹ ਨਜ਼ਰ ਆ ਰਹੀ ਆ, ਕੁਝ ਕਾਲਰਸ ਨੇ ਕਿਹਾ ਵੀ ਉਹ ਹੈ VIP ਕਲਚਰ ਨੂੰ ਅਲਵਿਦਾ ਕਹਿਣਾ, ਉਹਨੂੰ ਖਤਮ ਕਰਨਾ। ਜਿਸ ਵੇਲੇ ਦਿੱਲੀ ਦੇ ਮੁੱਖ ਮੰਤਰੀ ਜਾਂ ਉਪ ਮੁੱਖ ਮੰਤਰੀ ਜਾਂ ਕੋਈ ਮੰਤਰੀ ਜਿਹੜਾ ਵਾ ਉਹ ਲੰਘਦਾ ਵਾ, ਉਹ ਇੱਕ ਜਾਂ ਦੋ ਗੱਡੀਆਂ ਜਾਂ ਜਿਹੜਾ ਇੱਕ ਅੱਧੀ ਪੁਲਿਸ ਦੀ ਗੱਡੀ ਉਹਨਾਂ ਦੇ ਨਾਲ ਨਜ਼ਰ ਆਉਂਦੀ ਹੈ। ਇੱਧਰ ਪੰਜਾਬ ਤੁਸੀਂ ਵੇਖਿਆ 20-30 ਗੱਡੀਆਂ ਦਾ ਕਾਫਲਾ ਜਿਹੜਾ ਵਾ ਉਹ ਇਹਨਾਂ ਦੇ ਨਾਲ ਚੱਲਦਾ ਵਾ, ਸੜਕਾਂ ਬੰਦ ਹੋ ਜਾਂਦੀਆਂ। ਕੁਝ ਹੋਰ ਵੀ ਕੰਮ ਹੋਏ ਆ, ਪਰ ਬਹੁਤ ਸਾਰੇ ਹਾਲੇ ਕੰਮ ਕਰਨੇ ਹੈ
ਬਾਕੀ ਆ, ਪਰ ਫਿਰ ਵੀ ਇਹ ਮੰਨਣਾ ਪਊਗਾ ਕਿ ਸਰਕਾਰ ਦੀ ਲੋਕਾਂ ਪ੍ਰਤੀ ਸੁਹਿਰਦਤਾ, ਸਿੰਸੈਰਿਟੀ ਜਿਹੜੀ ਆ ਉਹ ਬਿਲਕੁਲ ਸਾਫ਼ ਝਲਕਦੀ ਆ। ਹੁਣ ਸਮਾਂ ਖਤਮ ਹੋ ਰਿਹਾ, ਕੱਲ੍ਹ ਆਪਾਂ ਗੱਲ ਕਰਾਂਗੇ ਪਿਛਲੇ ਇੱਕ ਹਫ਼ਤੇ ਤੋਂ ਚੱਲੇ ਆ ਰਹੇ ਉਸ ਵਿਵਾਦ ਦੀ ਜੋ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਨਾਲ ਸੰਬੰਧਿਤ ਹੈ। JNU ਦੇ ਮਸਲੇ ਨੂੰ ਲੈ ਕੇ ਦੋ ਗੁੱਟਾਂ ਵਿਚਕਾਰ ਟਕਰਾਵ ਦੀ ਸਥਿਤੀ ਬਣੀ ਹੋਈ ਹੈ। ਇੱਕ ਗੁੱਟ ਆਪਣੇ ਆਪ ਨੂੰ ਰਾਸ਼ਟਰਵਾਦੀ ਕਹਾਉਂਦਾ ਹੈ ਅਤੇ ਦੂਜਾ ਜਿਹੜਾ ਵਾ ਉਹ ਖੁੱਲ੍ਹੇ ਖਿਆਲਾਂ ਦਾ, ਉਦਾਰਵਾਦੀ ਸੋਚ ਦੀ ਹਾਮੀ ਭਰਦਾ। ਇਹਨਾਂ 'ਚੋਂ ਕੌਣ ਸਹੀ ਹੈ, ਕੌਣ ਗਲਤ, ਇਹ ਆਪਾਂ ਮਸਲਾ ਕੱਲ੍ਹ ਵਿਚਾਰਾਂਗੇ। ਅੱਜ ਇੰਨਾ ਹੀ। ਨਮਸਕਾਰ, ਸਤਿ ਸ਼੍ਰੀ ਅਕਾਲ, ਰੱਬ ਰੱਖਾ।